स्वागत है किसान वीरो सिदक डेयरी फार्मिंग दे विच। किसान वीरो अज जिहड़ी वीडियो बना रहे हैं पिंड बसरावां, ये पिंड बटाला तहसील ते गुरदासपुर जिले दा है। बटाले तो कादियां वाली जिहड़ी सड़क है उस सड़क दे उत्ते ये पिंड आउंदा है। इस पिंड दे विच दोस्तों एक फार्म चलदा है रंधावा डेयरी फार्म। मेरी दूजी वीडियो है इस फार्म दे विच्चों, क्योंकि इहदे विच्चों मैं पहला एक वीडियो बनाती सी अज तो लगभग जे गल करिए तो 2 साल पहला। एक टॉप का फार्म दोस्तों थोड़े थान दे विच चंगी ब्रीड दे नाल बाई चला रहा। अज फिर आपां गल्लां बात उस वीर नाल करनियां। दोस्तों मिलांगे आपां संदीप बाई नूं, सो तुसीं वीडियो नूं एंड तक देखियो। वीडियो जिन्हों पसंद आऊ वो शेयर जरूर करो, क्योंकि इस वीडियो चो फिर थोनू बहुत कुछ सीखने मिलेगा। इस वीडियो दौरान मैं थोनू एक होर वीर नाल मिलाउणा दोस्तों, जिहड़ा तुसी वीडियो देखते हो जिवें न्यूजीलैंड कंट्री की आप गल करते हैं। जे न्यूजीलैंड की गल करते हैं तो हज़ार हज़ार गावां दे उत्थे फार्म आप देखते हैं, तो उन्होंने हैंडल जिहड़ा उन्होंने संभालदे उन्होंने केयरटेकर जिहड़े वो पंजाबी वीर है। तो एक उन्हां फार्मां दे विच्चों गावां तो काफ़ी कुछ सीख के बई वापस पंजाब दे विच आया, उस वीर नाल भी तुहानू मिलाउणा है इस वीडियो चो, उहदे नाल भी आपां गल्लां बातां करांगे। उन्हें भी एक फार्म की शुरुआत कर जिहड़ी उह कीती है, किवें फार्म अगे बई वधाऊगा वह भी आपां गल्लां बातां उस वीर नाल करांगे। सो लास्ट तक वीडियो देखियो, क्योंकि ये एक अजिहा फार्म है दोस्तों जिथे मैं वीडियो बना रहा इत्थे गिनती भावें पशुआं दी लिमिटेड है, घट गिनती है, पर इन्हां दे जिहड़े करैक्टर है इन्हां गावां दे विच जो खूबियां गुण है वो बहुत सोहणियां है। तुसीं इन्हां दे हवानियां दी बनावट जां इन्हां दा बॉडी स्ट्रक्चर जिहड़ा वो देख रहे होंगे तो थोनू ये गावां जिहड़ियां इन्हां तों सिखण नूं मिलेगा, तो वीडियो भी थोनू पसंद आऊ। सो आओ दोस्तों शुरुआत करिए, आपां पहलां संदीप बाई नाल गल्लां बातां करदे हां जिहड़ा इस फार्म नूं संभाल रहा चला रहा। तो उस वीर तो आप पहला शुरुआत करते हैं वीडियो की। संदीप भाई सत श्री अकाल। सत श्री अकाल जी। संदीप भाई पहला क्वेश्चन मैं दूजी वीडियो बनाने लगा, दोबारा जिहड़े वीर नवे जुड़े आ चैनल ते, क्योंकि उदों नालों गिनती च काफ़ी फर्क पैंदा जांदा, तां इह फार्म की शुरुआत कदों की सी? इह जी असीं 2008 च कीती सी जी। 2008 च? हाँ जी। किन्ने पशुआं तो? इको गां तों कीती सी जी। एक गां तों शुरू कीता सी फार्म? हाँ जी हाँ जी सर। अच्छा वो गां फिर किन्ने सूए सूई अपने कोल? वो अपने को 13 सूए सूई है जी। 13 सूए सूई? हाँ जी सर। है जां हुण? नहीं वो 2-3 साल हो गए एक्सपायर हो गई है जी। अच्छा 3 साल हो गए एक्सपायर हो गई। हाँ जी सर। 13 सूए च किन्नियां बछियां आईयां? 9 बछियां दित्तियां जी। 9 बछियां दित्तियां 13 सूए च? हाँ जी। अच्छा उदू बाद च फिर उहनां इह जिहड़ियां हुण इस टाइम इत्थे आपां गावां देखदे आं ਇਹ ਸਾਰੀ ਫਿਰ ਉਸੇ ਗਾਂ ਦੀ ਬਰੀਡ? ਹਾਂ ਸਾਰੀ ਉਹਦੀ ਬਰੀਡ ਹੈ ਜੀ ਸਾਰੀ। ਉਦੋਂ ਬਾਅਦ ਚ ਖਰੀਦਣ ਦੀ ਨਹੀਂ ਲੋੜ ਪਈ ਜਾਂ ਕੁਝ ਖਰੀਦੇ ਨਾਲ? ਗਾਂ ਨਹੀਂ ਕੋਈ ਖਰੀਦੀ, ਬਸ ਉਸ ਤੋਂ ਸਟਾਰਟ ਕੀਤਾ ਜੀ ਕੰਮ। ਅੱਛਾ ਉਸੇ ਇੱਕ ਗਾਂ ਤੋਂ ਸ਼ੁਰੂ ਕਰ ਲਿਆ? ਹਾਂਜੀ ਹਾਂਜੀ। ਕਿੰਨੇ ਦੁੱਧ ਵਾਲੀ ਗਾਂ ਸੀ? ਉਹ 15 ਕਿਲੋ ਵਾਲੀ ਜੀ ਸਾਰੀ। 15 ਕਿਲੋ ਵਾਲੀ? ਹਾਂਜੀ ਹਾਂਜੀ। ਉਹਦੀਆਂ ਵੱਛੀਆਂ ਫਿਰ ਹੁਣ ਇਸ ਟਾਈਮ ਜੇ ਟੌਪ ਦੀ ਬਰੀਡ ਦੀ ਗੱਲ ਕਰੀਏ ਤਾਂ ਕਿੰਨੇ ਦੁੱਧ ਤੱਕ ਚਲੀ ਗਈ? ਉਹਦੀ ਵੱਛੀ 30-32 ਕਿਲੋ ਤੱਕ ਚੱਲੀ ਸੀ ਜੀ। 30-32 ਪਹਿਲੇ ਸੂਏ ਦਾ? ਹਾਂਜੀ ਪਹਿਲੇ ਸੂਏ ਤੱਕ ਜੀ। ਪਹਿਲੇ ਸੂਏ ਦਾ 30-32? ਹਾਂਜੀ ਹਾਂਜੀ। ਠੀਕ ਹੈ। अच्छा भाई पहलन तो 30-32 किलो दुध ते जा वड़दी है, उदू बाद च फिर जिहड़ी वड्डी गां किन्ना कु दुध वध तों वध चोया इत्थे फार्म? वड्डी जिहड़ी अपने को 45 किलो है जी। दूजा सूआ? दूजा सूआ 45 किलो। हां जी सर। तीजे सूए ते तकरीबन अई सेल कर देने गां। अच्छा तीजे सूए सेल कर देने? हां जी। दो क गां हैगियां अपने को। अच्छा तीजे सूए? ठीक है। मान लो चलदियां 47-48-50 भी कर देने जे तीन टाइम चवाई करे फिर 50 तक कर जांदियां। चवाई दो टाइम कर दे? हां दो टाइम कर दे। दुध किनू पाउणी? दुध वेरके नू पाउणी जी। इस टाइम किन्नियां गावां दुध ते? ਇਸ ਟਾਈਮ 27 ਗਾਵਾਂ ਜੀ। 27 ਗਾਵਾਂ? ਹਾਂਜੀ। ਟਾਰਗੇਟ ਕਿੰਨਾ ਰੱਖ ਕੇ ਚੱਲਦੇ ਹੋ? 30 ਗਾਵਾਂ ਕਰਦੀਆਂ ਜੀ ਸਰ, ਬਸ ਜਗ੍ਹਾ ਇੰਨੀ ਆ ਜੀ। ਅੱਛਾ 30 ਗਾਵਾਂ ਇੱਥੇ ਜਿਹੜੀਆਂ ਦੁੱਧ ਤੇ ਕਰਨ ਵਾਸਤੇ ਕਿੰਨੇ ਬਾਏ ਕਿੰਨੇ ਦਾ ਇਹ ਸ਼ੈੱਡ ਬਣਿਆ ਹੋਇਆ? ਇਹ 100x100 ਦਾ ਸ਼ੈੱਡ ਹੈ ਜੀ। 100x100 ਦਾ? ਹਾਂਜੀ ਸਰ। ਟੋਟਲ ਐਨੀਮਲ ਇਸ ਟਾਈਮ ਕਿੰਨੇ ਆਪਣੇ ਕੋਲ? ਟੋਟਲ ਆਪਣੇ ਕੋਲ 55 ਹੈਗਾ ਜੀ ਹੁਣ। 55 ਨਾ ਗਿਆ ਇਸ ਟਾਈਮ ਟੋਟਲ ਹੈਗੇ ਆ? ਹਾਂਜੀ। ਅੱਛਾ ਜਿਹੜੀਆਂ ਜਦੋਂ ਪਹਿਲਾ ਸੂਆ ਆਪਾਂ ਰੱਖ ਲਈਆਂ, ਦੂਜਾ ਸੂਆ ਰੱਖ ਲਈਆਂ, ਤੀਜੇ ਸੂਏ ਆਪਾਂ ਗਾਵਾਂ ਸੇਲ ਕਰ ਦਿੰਦੇ ਹਾਂ? ਹਾਂ ਤੀਜੇ ਸੂਏ ਸੇਲ। ਬੱਚੀਆਂ ਵੀ ਵੇਚ ਦਿੰਦੇ ਹੋ ਜਾਂ? ਹਾਂਜੀ ਬੱਚੀਆਂ ਵੇਚਦੀਆਂ ਜੀ। ਵੇਚਦੀ ਬੱਚੀਆਂ ਵੀ ਵੇਚ ਦਿੰਦੇ? ਹਾਂਜੀ ਵੇਚ ਦਿੰਦੇ ਆ। ਅੱਛਾ ਸੰਦੀਪ ਭਾਈ ਦੁੱਧ ਇਸ ਟਾਈਮ ਕਿੰਨਾ ਦੁੱਧ ਆਪਣੇ ਕੋਲ ਜਿਹੜਾ ਚੱਲ ਰਿਹਾ? ਇਸ ਟਾਈਮ 22 ਗਾਵਾਂ ਆਪਣੀ ਪੀਕ ਤੇ ਆ ਜੀ। ਠੀਕ ਹੈ। ਤੇ 5 ਜਿਹੜੀਆਂ ਵਾ ਜੇ ਤਾਜ਼ਾ ਫਰੈਸ਼ ਵਾ, ਚ 2 ਜਰਸੀ ਆ। ਅੱਛਾ। ਤੇ 3 ਜਿਹੜੀਆਂ ਐਚਐਫ। ਠੀਕ ਹੈ। ਤੇ 8 ਕੁਇੰਟਲ ਦੁੱਧ ਆ ਜੀ ਆਪਣੇ ਕੋਲ।
8 ਕੁਇੰਟਲ ਦੁੱਧ ਦੋਵਾਂ ਟਾਈਮਾਂ ਦਾ ਇਸ ਟਾਈਮ ਹੈਗਾ ਦੋ ਟਾਈਮ ਦਾ ਜੀ ਹੋ ਜਾਂਦਾ ਵੇਰਕਾ ਨੂੰ ਪਾ ਰਹੇ ਹੋ ਕੀ ਰੇਟ ਲੱਗ ਜਾਂਦਾ 42 ਰੁਪਏ ਲੱਗਦਾ ਜੀ 42 ਰੁਪਏ ਹਾਂਜੀ ਠੀਕ ਆ ਅੱਛਾ ਫਿਰ ਜਿਹੜਾ ਇਹਨਾਂ ਦੇ ਅੱਗੇ ਹੁਣ ਜਿਵੇਂ ਵੱਛੀਆਂ ਦੀ ਬਰੀਡਿੰਗ ਆਪਾਂ ਨਸਲ ਸੁਧਾਰ ਕਰ ਰਹੇ ਹੋ ਹਾਂਜੀ ਇਹ ਫਿਰ ਕਿਸੇ ਸੰਸਥਾ ਨਾਲ ਵੀ ਜੁੜੇ ਹੋਏ ਆ ਜਾਂ ਆਪ ਹੀ ਕਰ ਰਹੇ ਹੋ ਨਹੀਂ ਜੀ ਅਸੀਂ ਸ਼ੁਰੂ ਤੋਂ ਪੀਡੀਐਫ ਨਾਲ ਜੁੜੇ ਆ ਜੀ ਪੀਡੀਐਫ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਹਾਂਜੀ ਸਰ ਅੱਛਾ ਬਈ ਮੈਂ ਲੰਪੀ ਤੋਂ ਬਾਅਦ ਚ ਆਇਆ ਪਹਿਲਾਂ ਜਦੋਂ ਵੀਡੀਓ ਬਣਾਈ ਸੀ ਉਦੋਂ ਲੰਪੀ ਨਹੀਂ ਆਈ ਸੀ ਹਾਂਜੀ ਇੱਕ ਇਹੋ ਜੀ ਬਿਮਾਰੀ ਨੰਗੀ ਆ ਵੀ ਜਿਹਨੇ ਕਈ ਫਾਰਮਰਾਂ ਦਾ ਦਿਲ ਤੋੜਿਆ ਆਪਣਾ ਉਹ ਟਾਈਮ ਕਿਦਾਂ ਬਤੀਤ ਹੋਇਆ ਕਿਦਾਂ ਆਪਣਾ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਲੰਗਿਆ ਜੀ ਅੱਛਾ ਕਿਉਂਕਿ ਉਦੋਂ ਨਾ ਦਸੰਬਰ ਮਹੀਨੇ 'ਚ ਮੀਟਿੰਗ ਹੋਈ ਸੀ ਪੀਡੀਐਫ ਦੀ ਅੱਛਾ ਤੇ ਉਹਦੇ ਵਿੱਚ ਬਾਹਰੋਂ ਆਏ ਸੀ ਗੋਰੇ ਅੱਛਾ ਉਹਨਾਂ ਦੱਸਤਾ ਸੀ ਪਹਿਲਾਂ ਹੀ ਵੀ ਯਾਰ ਕੀ ਮਤਲਬ ਲੰਪੀ ਨਾਂ ਦੀ ਇੱਕ ਬਿਮਾਰੀ ਆਉਣੀ ਆ ਲੱਛਣ ਉਹਦੇ ਅੱਛਾ ਤੇ ਉਦੋਂ ਉਹਨਾਂ ਵੈਕਸੀਨ ਵੀ ਲੈਂਦੀ ਸੀ ਨਾਲ ਹੀ ਜੀ ਅੱਛਾ ਤੇ ਜਿਹੜਾ ਜਿਹੜਾ ਉਦੋਂ ਬਾਈ ਗਏ ਆਪਣੇ ਮੀਟਿੰਗ ਤੇ ਉਹਨਾਂ ਨਾਲ ਮੀਟਿੰਗ ਤੇ ਉਦੋਂ ਲੰਪੀ ਦੀ ਜਿਹੜੀ ਆ ਗੋਡ ਬਾਕਸ ਆਉਂਦੀ ਆ ਅੱਛਾ ਉਹ ਬੁਕਿੰਗ ਕਰਵਾਤੀ ਸੀ ਅੱਛਾ ਤੇ ਪ੍ਰਧਾਨਾਂ ਦੇ ਥਰੂ ਸਾਨੂੰ ਮਿਲੀ ਸੀ ਤੇ ਮਾਲਕ ਦੀ ਕਿਰਪਾ ਨਾਲ ਇੱਕ ਗਾਂ ਨੂੰ ਨਹੀਂ ਜੀ ਹੋਈ ਅੱਛਾ ਮਤਲਬ ਉਹ ਪੀਡੀਐਫ ਦੀ ਮੀਟਿੰਗ ਅਟੈਂਡ ਕਰਨ ਦਾ ਇਹ ਫਾਇਦਾ ਹੋ ਗਿਆ ਵੀ ਐਡਵਾਂਸ ਬੁੱਕ ਕਰਵਾਤੀ ਵੈਕਸੀਨ ਬਿਮਾਰੀ ਆਉਣ ਤੋਂ ਪਹਿਲਾਂ ਹੀ ਇਹਨਾਂ ਨੂੰ ਵੈਕਸੀਨੇਟ ਕਰਤਾ ਸੀ ਹਾਂਜੀ ਸਰ ਅੱਛਾ ਬਈ ਇਹ ਤਾਂ ਲੰਪੀ ਬਾਰੇ ਕੁਐਸਚਨ ਸੀ ਇਹ ਤੋਂ ਬਿਨਾ ਹੋਰ ਬਿਮਾਰੀਆਂ ਜਿਹੜੀਆਂ ਗਾਵਾਂ ਦੇ ਵਿੱਚ ਆਪਾਂ ਦੇਖਣ ਨੂੰ ਮਿਲਦੀਆਂ ਜਿਵੇਂ ਬਰੂਸੀਲੋਸਿਸ ਦੀ ਜੇ ਆਪਾਂ ਗੱਲ ਕਰਦੇ ਹਾਂ ਹਾਂਜੀ ਹਾਂਜੀ ਉਹ ਵੀ ਇੱਕ ਭਿਆਨਕ ਬਿਮਾਰੀ ਹੈ ਉਹਦੇ ਤੋਂ ਫਿਰ ਆਪਾਂ ਕਿਵੇਂ ਬਚਾਅ ਰੱਖਦੇ ਹਾਂ ਆਪਣੇ ਫਾਰਮ ਉਹਦੇ ਵਿੱਚ ਟੈਸਟ ਹੁੰਦਾ ਜੇ ਪਹਿਲਾਂ ਜਦੋਂ 5-4 ਮਹੀਨੇ ਦੀ ਗਾਂ ਗੱਭਣ ਹੋਈ ਦੀ ਜਦੋਂ ਮਈ ਅਪ੍ਰੈਲ ਮਈ ਚ ਅੱਛਾ ਪਹਿਲਾਂ ਉਹ ਵੈਕਸ ਟੈਸਟ ਕਰਦੇ ਆ ਬੱਚੀਆਂ ਦਾ ਠੀਕ ਹੈ ਤੇ ਫਿਰ ਬੱਚੀਆਂ ਨੂੰ ਵੈਕਸੀਨ ਲੱਗਦੀ ਆ ਜੀ ਅੱਛਾ ਬੱਚੀਆਂ ਨੂੰ ਵੈਕਸੀਨ ਲੱਗਦੀ ਹੈ ਹਾਂ ਗਾਵਾਂ ਦਾ ਟੈਸਟ ਉਹਨਾਂ ਕੋ ਗਾਵਾਂ ਤਕਰੀਬਨ ਆਪਣੇ ਜਿੰਨੀਆਂ ਵਾ ਸਾਰੀਆਂ ਨੂੰ ਵੈਕਸੀਨ ਪਹਿਲਾਂ ਹੋਈ ਇੱਕ ਉਮਰ ਦੇ ਵਿੱਚ ਸਿਰਫ ਇੱਕ ਵਾਰੀ ਵੈਕਸੀਨ ਹੋਣੀ ਆ ਜੀ ਅੱਛਾ ਇੱਕ ਉਮਰ ਚ ਇੱਕ ਵਾਰ ਵੈਕਸੀਨ ਹੋਣੀ ਆ ਤੇ ਸਾਰੇ ਜਿੰਨੇ ਇੱਥੇ ਐਨੀਮਲ ਐਸਟਮ ਹੈ ਸਾਰੇ ਉਹ ਵੈਕਸੀਨੇਟ ਆ ਹਾਂ ਬਿਲਕੁਲ ਸਾਰਿਆਂ ਦੀ ਵੈਕਸੀਨ ਹੋਈ ਵੀ ਆ ਸਾਰਿਆਂ ਦੀ ਵੈਕਸੀਨ ਹੋਈ ਆ ਜੀ ਸੰਦੀਪ ਸਿੰਘ ਰੰਧਾਵਾ ਡੇਰੀ ਫਾਰਮ ਪਿੰਡ ਦਾ ਨਾਂ ਕੀ ਆਪਣਾ ਬਸਰਾਵਾਂ ਜੀ ਬਸਰਾਵਾਂ ਇਹਨਾਂ ਦੇ 51 ਐਨੀਮਲ ਟੈਸਟ ਕੀਤੇ ਆ ਤੇ 51 ਦੇ 51 ਨੈਗੇਟਿਵ ਨੇ ਵਧਾਈਆਂ ਸੰਦੀਪ ਭਾਈ ਤੁਹਾਨੂੰ ਤੁਹਾਨੂੰ ਮੁਬਾਰਕਾਂ ਜੀ ਬਹੁਤ ਵਧੀਆ ਕਾਫੀ ਬੜੀ ਵੈਸੇ ਵੀ ਜਿਵੇਂ ਆਪਾਂ ਬਾਹਰੋਂ ਤਾਂ ਪਸ਼ੂ ਕੋਈ ਖਰੀਦਦੇ ਨਹੀਂ ਤਾਂ ਇਦਾਂ ਦੇ ਰੋਗ ਤਾਂ ਵੈਸੇ ਆਉਣ ਦੀ ਸੰਭਾਵਨਾ ਵੀ ਘੱਟ ਹੁੰਦੀ ਆ ਨਹੀਂ ਜੀ ਬਾਹਰੋਂ ਗਾਂ ਤੇ ਅਜ ਤੱਕ ਮੁੱਲ ਉਹ ਇੱਕੋ ਗਾਂ ਜੋ 2008 ਚ ਲਈ ਉਤੋਂ ਹੀ ਸਟਾਰਟ ਕੀਤਾ ਹੈ ਕੰਮ ਅੱਛਾ ਤੇ ਜਾਂ ਆਪਾਂ ਜਰਸੀ ਬੱਚੇ ਲਏ ਉਹ ਚਲੋ ਆਪਣੇ ਖਾਸ ਬੰਦਿਆਂ ਕੋਲ ਆਏ ਠੀਕ ਹੈ ਉਹ ਵੀ ਵੈਕਸੀਨ ਉਹ ਵੀ ਉਸ ਮੋਹਾਲੀ ਦਾ ਮੁੰਡਾ ਅੱਛਾ ਉਹ ਹੁੰਦਾ ਠੀਕ ਹੈ ਵੈਕਸੀਨ ਲਵਾ ਕੇ ਟੈਸਟ ਕਰਵਾ ਕੇ ਫਿਰ ਆਪਾਂ ਲਏ ਪੱਠੇ ਕਿੰਨੇ ਵਾਰ ਪਾਉਣੇ ਆ ਇਹਨਾਂ ਪਸ਼ੂਆਂ ਨੂੰ ਤੁਸੀਂ ਦੋ ਵਾਰ ਜੀ ਪੱਠੇ ਬਸ ਸਵੇਰ ਦੋ ਵਾਰ ਸਵੇਰ ਸ਼ਾਮ ਹਾਂਜੀ ਹਾਂਜੀ ਅੱਛਾ ਸਾਈਲੇਜ ਪਾਉਣੇ ਹੋ ਨਾਲ ਕੀ ਹੋਰ ਦਿੰਦੇ ਹੋ ਨਹੀਂ ਜੀ ਕੱਲਾ ਸਾਈਲੇਜ ਹੀ ਹੈ ਯਾਰ ਕੀ ਕੱਲਾ ਸਾਈਲੇਜ ਹੈ ਹਾਂਜੀ ਤੂੜੀ ਐਡ ਕਰਦੇ ਹੋ ਵਿੱਚ ਹਾਂਜੀ ਤੂੜੀ ਫੀਡ ਸਾਈਲੇਜ ਠੀਕ ਹੈ ਨਾਲ ਹਰਾ ਪੱਠਾ ਫਿਰ ਸਿਆਲੂ ਬੀਜਦੇ ਹੋ ਜਾਂ ਨਹੀਂ ਲੋੜ ਨਹੀਂ ਜੀ ਯਾਰ ਕੀ ਪਹਿਲੀ ਵਾਰੀ ਨਹੀਂ ਬੀਜਿਆ ਜੀ ਅੱਛਾ ਵਧੀਆ ਰਿਹਾ ਸਗੋਂ ਕਿ ਖੇਚਲ ਬਹੁਤ ਹੋਈ ਦੀ ਆ ਠੀਕ ਹੈ ਤੇ ਲੇਬਰ ਜ਼ਿਆਦਾ ਚਾਹੀਦੀ ਲਗਭਗ 50 ਦੇ ਆਸ-ਪਾਸ ਤੁਸੀਂ ਜਿਵੇਂ ਪਸ਼ੂ ਦੱਸਿਆ 50 ਤੋਂ 60 ਦੇ ਵਿੱਚ ਹੈ ਕਿੰਨੇ ਕਿੱਲਿਆਂ ਦੇ ਸਾਈਲੇਜ ਨਾਲ ਸਰ ਜਾਂਦਾ ਇਹ ਸਰ 4,500 ਕੁਇੰਟਲ ਚਾਹੀਦਾ ਜੀ ਆਪਾਂ ਨੂੰ 4,500 ਕੁਇੰਟਲ ਹਾਂਜੀ ਤੇ ਜੇ ਆਪਾਂ ਵੈਸੇ ਗੱਲ ਕਰੀਏ ਤਾਂ ਇਸ ਟਾਈਮ ਲੇਬਰ ਇੱਥੇ ਕਿੰਨੀ ਕੰਮ ਕਰਦੀ ਹੈ ਤੁਹਾਡੇ ਨਾਲ ਲੇਬਰ ਦੋ ਬੰਦੇ ਆ ਜੀ ਆਪਣੇ ਦੋ ਬੰਦੇ ਹਾਂਜੀ ਫੈਮਿਲੀ ਮੈਂਬਰ ਕਿੰਨੇ ਜਾਣੇ ਹੋ ਇੱਕ ਦੇ ਨਾਲ ਫੈਮਿਲੀ ਆ ਅੱਛਾ ਤੇ ਇੱਕ ਇਕੱਲਾ ਹੀ ਆ ਸਿੰਗਲ ਹੀ ਆ ਨਹੀਂ ਤੁਸੀਂ ਆਪ ਪਰਿਵਾਰਕ ਮੈਂਬਰ ਤੁਸੀਂ ਕਿੰਨੇ ਜਾਣੇ ਦੇਖ ਰੇਖ ਕਰਦੇ ਹੋ ਅਸੀਂ ਦੋਵੇਂ ਬ੍ਰਦਰ ਵੇਖਦੇ ਆ ਜੀ ਦੋਨੇ ਬ੍ਰਦਰ ਹਾਂ ਮੈਂ ਸਵੇਰ ਮੈਚ ਵਾਈ ਕਰਾਉਂਦਾ ਨਾ ਸ਼ਾਮ ਨੂੰ ਵੱਡਾ ਬ੍ਰਦਰ ਕਰਾਉਂਦਾ ਚਵਾਈ ਦਾ ਟਾਈਮ ਕੀ ਰਹਿੰਦਾ 3 ਤੋਂ 3 ਆ ਜੀ ਸਵੇਰ 3 ਤੇ ਸ਼ਾਮ ਨੂੰ 3 ਹਾਂਜੀ ਠੀਕ ਹੈ ਸੋ ਦੋਸਤੋ ਨਾਲ ਕੁਝ ਪਸ਼ੂ ਤੁਹਾਨੂੰ ਜ਼ਰੂਰ ਬਾਈ ਦੇ ਦਿਖਾਉਣੇ ਆ ਤੇ ਉਸ ਵੀਰ ਨਾਲ ਵੀ ਮਿਲਾਉਣਾ ਸੰਦੀਪ ਭਾਈ ਆਪਾਂ ਕੁਝ ਵਹਿੜਾਂ ਦਿਖਾਉਣੀਆਂ ਵੈਸੇ ਮੈਂ ਸਾਰੀਆਂ ਦੇ ਹਵਾਨੇ ਦੀ ਬਣਾਵਟ ਦੇਖ ਰਿਹਾ ਤਾਂ ਬੜੀ ਜ਼ਬਰਦਸਤ ਦਿਸਦੀ ਹੈ ਤੁਹਾਡੇ ਨਾਲ ਹੀ ਇੱਕ ਵਹਿੜ ਹੈ ਕਿੰਨਵਾਂ ਸੂ ਹੈ ਕੀ ਇਹਦੀ ਡਿਟੇਲ ਆ ਇਹ ਪਹਿਲਾਂ ਨੂੰ ਆ ਜੀ ਵਛੀ ਪਲੂਣ ਦੋਂਦੀ ਆ ਜੀ ਠੀਕ ਹੈ ਇਹ ਜਿਹੜੀ ਸਭ ਤੋਂ ਪਹਿਲਾਂ ਗਾਂ ਲਈ ਉਹਦੀ ਦੋਤੀ ਦੀ ਵਛੀ ਆ ਜੀ ਇਹ ਗੜੀ ਅੱਛਾ ਉਹਦੀ ਹੈ ਉਸੇ ਚੋਂ ਹੀ ਹਾਂਜੀ ਨਾਲ ਫਿਰ ਰਿਸ਼ਤੇ ਨਾਤੇ ਧਿਆਨ 'ਚ ਰੱਖੀ ਬੈਠੇ ਹੋ ਬਿਲਕੁਲ ਬਿਲਕੁਲ ਜੀ ਉਹਦਾ ਹੀ ਸਾਰਾ ਮੁੱਲ ਆ ਜੀ ਅੱਛਾ ਡਿਟੇਲ ਰੱਖਣੀ ਪੈਂਦੀ ਜੀ ਸਹੀ ਹੈ ਅੱਛਾ ਬਈ ਪਹਿਲਾ ਸੂਆ ਦੋ ਦੰਦ ਵੱਛੀ ਹੈ ਕਿਹੜੇ ਸੀਮਨ ਦੀ ਹੈ ਇਹ ਸਟੋਕੀ ਦੀ ਹੈ ਸਟੋਕੀ ਦੀ ਆਪ ਹੈ ਹਾਂਜੀ ਬੱਚਾ ਇਹਨੇ ਅੱਗੇ ਕੀ ਦਿੱਤਾ ਬੱਚਾ ਨੇ ਦਿੱਤਾ ਜੀ ਟਪਾਸਕੋ ਦਾ ਫੀਮੇਲ ਕਾਫ ਹੈ ਫੀਮੇਲ ਕਾਫ ਹੈ ਜੀ ਅੱਛਾ ਇੱਕ ਚੀਜ਼ ਆਪਾਂ ਇਹਨੂੰ ਗਾਂ ਬਾਰੇ ਫੇਰ ਇਹਨੂੰ ਆਪਾਂ ਤੋੜਾਂਗੇ ਜ਼ਰੂਰ ਇੱਕ ਕੁਐਸਚਨ ਹੋਰ ਸੀ ਵੀ ਇਹਨਾਂ ਨੂੰ ਇਹਨਾਂ ਦੀ AI ਕਿਹੜੇ ਟਾਈਮ ਤੇ ਕਰਦੇ ਹੋ ਤੁਸੀਂ ਇਹ ਜਨਵਰੀ 'ਚ ਕਰਦੇ ਆ ਜੀ ਇਹਨਾਂ ਜਨਵਰੀ 'ਚ ਕਰਦੇ ਆ ਹਾਂਜੀ ਸਰ ਨੈਚੁਰਲ ਹੀਟ ਹੁੰਦੀ ਹੈ ਜਾਂ ਫਿਰ ਜਿਹੜੀਆਂ ਹੁਣ ਸਿੰਕਰੋ ਵਗੈਰਾ ਕੀਤੀ ਜਾਂਦੀ ਉਦਾਂ ਕਰਦੇ ਨੇ ਗਾਵਾਂ ਸਾਰੀਆਂ ਨੂੰ ਸਾਰਾ ਸਿੰਕਰੋ ਕਰਦੇ ਆ ਤੇ ਜਿਹੜੀਆਂ ਬੱਚੀਆਂ ਵਾ ਉਹਨਾਂ ਨੂੰ ਨੈਚੁਰਲ ਹੀਟ ਕਰਦੇ ਆ ਜਿਹੜੀਆਂ ਹੀਫਰ ਹੈ ਉਹ ਨੈਚੁਰਲ ਜਦੋਂ ਹੀਟ ਕੱਢਦੀਆਂ ਤਾਂ ਉਸ ਹਿਸਾਬ ਤੇ ਹਾਂਜੀ ਸਰ ਤੇ ਇਹਨਾਂ ਦੀ ਸਿੰਕਰੋ ਕਰਦੇ ਆ ਇਹਨਾਂ ਗਾਵਾਂ ਸਾਰੀਆਂ ਸਿੰਕਰੋ ਕਰਦੇ ਗੱਬਣ ਜਨਵਰੀ 'ਚ ਹੀ ਕਰਾਉਣੇ ਆ ਸਾਰੀਆਂ ਜਨਵਰੀ 'ਚ ਹੈ ਜੀ ਇਹਦੇ ਪਿੱਛੇ ਕੀ ਕਾਰਨ ਇਹ ਸਰ ਜਨਵਰੀ 'ਚ ਕਰਵਾਇਆ ਇਹ ਫਾਇਦਾ ਹੁੰਦਾ ਵੀ ਇਹ ਸਾਰੀਆਂ ਸੁੰਦੀਆਂ ਅਕਤੂਬਰ 'ਚ ਜੀ
ਇਹਨਾਂ ਦੇ ਖੁਰਾਂ ਤੋਂ ਮਤਲਬ ਉਹਨਾਂ ਦੀ ਸਫਾਈ ਰੱਖਣ ਵਾਸਤੇ ਫਿਰ ਕੀ ਸਿਸਟਮ ਬਣਾਉਂਦੇ ਸਰ ਉਹ 6 ਮਹੀਨੇ ਬਾਅਦ ਜਾਂ ਸਾਲ ਬਾਅਦ ਉਹਦੀ ਮਤਲਬ ਹੂਫ ਕਟਿੰਗ ਕਰਾਉਣੀ ਪੈਂਦੀ ਹੈ ਹੂਫ ਟ੍ਰਿਮਿੰਗ ਕਰਾਉਣੇ ਆ ਸਾਲ ਬਾਅਦ ਜਾਂ 6 ਮਹੀਨੇ ਬਾਅਦ 6 ਮਹੀਨੇ ਬਾਅਦ ਹਾਂਜੀ ਕਿਸੇ ਮੁਕਾਬਲਿਆਂ 'ਚ ਵੀ ਹਿੱਸਾ ਲੈਂਦੇ ਹੋ ਨਹੀਂ ਸਰ ਮੁਕਾਬਲਿਆਂ 'ਚ 2017 'ਚ ਬਟਾਲੇ ਹੋਇਆ ਸੀ ਠੀਕ ਹੈ ਤੇ ਉੱਥੇ ਉਹਦਾ ਐਰਕੀ ਰਾਦਾ ਜੀ ਪੀਡੀਐਫ 'ਚ ਇਸ ਵਾਰ ਫਿਰ ਰਾਦਾ ਵੀ ਪੀਡੀਐਫ ਦੇ ਮੁਕਾਬਲੇ 'ਚ ਪਹੁੰਚਾਂਗੇ ਪਹੁੰਚਾਂਗੇ ਜੀ ਠੀਕ ਹੈ ਸੰਦੀਪ ਭਾਈ ਇੱਕ ਚੀਜ਼ ਹੋਰ ਦੱਸ ਦਿਓ ਜੇ ਵੀ ਜਿਹੜੀ ਵੱਛੀ ਆ ਸ਼ੁਰੂ ਤੋਂ ਲੈ ਕੇ ਕੇਅਰ ਕਰਦੇ ਆਉਣੇ ਆ ਗਾਂ ਬਣ ਜਾਂਦੀ ਆ ਦੁੱਧ ਦਿੰਦੀ ਆ ਤਾਂ ਇਹ ਮਤਲਬ ਪ੍ਰੋਫਿਟੇਬਲ ਰਹਿੰਦੀ ਹੈ ਜਦੋਂ ਚੰਗੀ ਬਰੀਡ ਸੰਭਾਲਦੇ ਹੋ ਜਾਂ ਇਹ ਕਿੱਤਾ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੁਣ ਤੱਕ ਜੇ ਆਪਾਂ ਸਫ਼ਰ ਤੁਹਾਡੇ ਨੂੰ ਦੇਖਦੇ ਹਾਂ ਨਹੀਂ ਨਹੀਂ ਕਿੱਤਾ ਬਹੁਤ ਵਧੀਆ ਜੀ ਉਹ ਤਾਂ ਬਹੁਤ ਵਧੀਆ ਖਰਚਾ ਥੋੜ੍ਹਾ ਜਿਹਾ ਕਾਫੀ ਆ ਜਾਂਦਾ ਵਾ ਅੱਛਾ ਇਹ ਮੰਨ ਲਓ 1,20,000 ਤੱਕ ਵੱਛੀ ਜਿਹੜੀ ਉਹ ਤਿਆਰ ਹੁੰਦੀ ਹੈ ਜੇ ਚੰਗੀ ਕੇਅਰ ਕਰਦੇ ਹੋ ਤਾਂ 1,20,000 ਖਰਚਾ ਖਾ ਜਾਂਦਾ ਖਰਚਾ ਆ ਜਾਂਦਾ ਤੇ 30,000 ਦੀ ਵੱਛੀ ਸਾਡੀ ਜੇ ਮੰਨ ਲਓ ਕੋਈ ਸਾਡੇ ਕੋਲ ਲੈ ਕੇ ਜਾਵੇ 1,20,000 ਦਾ ਉਹ ਲੱਗ ਜਾਣਾ ਤੇ 30,000 ਰੁਪਏ ਦੀ ਵੱਛੀ ਆ ਜੀ ਇਹ 1,50,000 ਚ ਗਾਂ ਤਿਆਰ ਹੋਊਗੀ 1,50,000 ਚ ਤਿਆਰ ਹੋਣੀ 30 ਕਿਲੋ ਤੋਂ ਦੁੱਧ ਦੀ ਸ਼ੁਰੂਆਤ ਕਰੂਗੀ ਹਾਂਜੀ ਸ਼ੁਰੂ ਤੋਂ ਜਦੋਂ ਦੁੱਧ ਤੇ ਆ ਜਾਂਦੀ ਹੈ ਚਲੋ ਸਾਹ ਵਾਲੀ ਚੀਜ਼ ਹੈ ਨਫਾ ਨੁਕਸਾਨ ਬੰਦੇ ਦੀ ਕਿਸਮਤ ਵੀ ਹੁੰਦੀ ਹੈ ਪਰ ਉਹ ਜਦੋਂ ਦੁੱਧ ਤੇ ਆਉਣ ਲੱਗ ਪੂਗੀ ਤੇ ਉਦੋਂ ਬਾਅਦ ਚੋਂ ਆਪਦਾ ਮੁੱਲ ਮੋੜਨਾ ਸ਼ੁਰੂ ਕਰ ਦੂ ਪਹਿਲੇ ਸੂਏ 'ਚ ਕਰ ਦਿੰਦੀ ਹੈ ਸਰ ਬਿਲਕੁਲ ਕਰਦੀ ਹੈ ਠੀਕ ਹੈ ਬਾਈ ਇਹ ਵੈਡ ਨੂੰ ਮੜਾ ਚਲਾ ਕੇ ਦਿਖਾਈਏ ਕਿੰਨੇ ਦੁੱਧ ਤੇ ਇਸ ਟਾਈਮ ਚੱਲ ਰਹੀ ਹੈ ਇਹ 40-42 ਕਿਲੋ ਤੇ ਚੱਲਦੀ ਹੈ ਜੀ ਇਹ 40-42 ਕਿਲੋ ਪਹਿਲਣਾ ਹੈ ਪਹਿਲਣਾ ਤੇ ਸੌਰੀ ਇਹਦੇ ਨਾਲ ਬੱਚਾ ਜਿਹੜਾ ਵਾ ਉਹ ਆਪਣਾ ਵਾ ਜਮੈਕਸਾ ਦਾ ਮੈਂ ਪਾਸ ਕੋ ਕਹਤਾ ਸੀ ਜਮੈਕਸਾ ਦਾ ਬੱਚਾ ਫੀਮੇਲ ਆ ਓਕੇ ਦੋ ਦੰਦ ਵੱਛੀ ਹੈ ਠੀਕ ਹੈ ਤੇ ਇਹਨੂੰ ਤਕਰੀਬਨ 35-36 ਦਿਨ ਹੋ ਗਿਆ ਜੀ ਸੂਈ ਨੂੰ ਪੀਡੀਐਫ ਦੇ ਮੇਲੇ ਵੇਲੇ ਫਿਰ ਮਿਲਕਿੰਗ ਚ ਹਿੱਸਾ ਲੈ ਸਕਦੀ ਹੈ ਵੈਟ ਹਾਂਜੀ ਲੈ ਸਕਦੀ ਹੈ ਜੀ ਦਿਖਾਇਓ ਤੋਰ ਕੇ ਫਿਰ ਮੜਾ ਇਹ ਸੋ ਦੋਸਤੋ ਦੇਖੋ ਦੋ ਦੰਦ ਵੱਛੀ 40-42 ਕਿਲੋ ਦੁੱਧ ਤੇ ਚੱਲਦੀ ਹੈ ਸੂਆ ਪਹਿਲਾ ਸੋ ਦੋਸਤੋ ਦੇਖੋ ਸਟੋਕੀ ਬੁੱਲ ਦੀ ਵੱਛੀ 40-42 ਕਿਲੋ ਦੁੱਧ ਤੇ ਆ ਗਈ ਹੈ ਪਹਿਲਾ ਸੂਆ ਸੂਈ ਆ ਦੋ ਦੰਦ ਵੈਸੇ ਗਾਵਾਂ ਖੁੱਲੀਆਂ ਰਹਿੰਦੀਆਂ ਧਿਆਨ 'ਚ ਲਿਆ ਦਿਆਂ ਫੜ ਕੇ ਇਹ ਤੋਰਨਾ ਔਖਾ ਕੰਮ ਹੁੰਦਾ ਇਹਨਾਂ ਨੂੰ ਵੀ ਤੁਰਨ ਦੀ ਜਜਮੈਂਟ ਨਹੀਂ ਹੁੰਦੀ ਤੁਸੀਂ ਉੱਤੋਂ ਸਟਰਕਚਰ ਦੇਖੋ ਵੈੜ ਦਾ ਤੇ ਥੱਲੋਂ ਖੜਨੀ ਦੇਖ ਲਓ ਮੈਂ ਜਿਹੜੀ ਗੱਲ ਕਰਦਾ ਉਹਨਾਂ ਵੀ ਜਦੋਂ ਹਵਾਨਾ ਫਿਕਸ ਹੋ ਜੇ ਨਾ ਉਦੋਂ ਥੱਲੋਂ ਪੈਰਾਂ 'ਚ ਗੈਪ ਇੱਥੋਂ ਤੁਸੀਂ ਕਲੀਅਰ ਦੇਖ ਸਕਦੇ ਹੋ ਤੇ ਉੱਤੋਂ ਤੁਸੀਂ ਇਹ ਦੇਖੋ ਤੁਹਾਨੂੰ ਠੀਕ ਆ ਸਾਡੀ ਫਾਰਮਿੰਗ ਇਦਾਂ ਦੀ ਆ ਸਾਡੇ ਮੌਸਮ ਇਦਾਂ ਦਾ ਰਹਿੰਦਾ ਵੀ ਗਰਮੀ ਤੇ ਸਰਦੀ ਦੋਨੇ ਜਿਹੜੀਆਂ ਉਹ ਸਿਖਰਦੀਆਂ ਪੈਂਦੀਆਂ ਤਾਂ ਉਹਦੇ ਕਰਕੇ ਗਾਵਾਂ ਜਿਹੜੀਆਂ ਉਹਨਾਂ ਦਾ ਸਿਸਟਮ ਇਦਾਂ ਦਾ ਬਣਿਆ ਹੋਇਆ ਜੇ ਆਪਾਂ ਓਪਨ ਫਾਰਮਿੰਗ ਨੂੰ ਦੇਖ ਲਈਏ ਨਿਊਜ਼ੀਲੈਂਡ ਵਗੈਰਾ ਨੂੰ ਦੇਖਦੇ ਆ ਤਾਂ ਬਰੀਡ ਵਾਈਜ਼ ਬਿਨਾਂ ਸ਼ੱਕ ਕਿਸੇ ਗੱਲੋਂ ਅਸੀਂ ਘੱਟ ਨਹੀਂ ਹੈ ਇਨਵਾਇਰਮੈਂਟ ਦੇ ਹਿਸਾਬ ਤੇ ਸਾਡੀ ਇੱਥੇ ਫਾਰਮਿੰਗ ਟੌਪ ਦੀ ਹੈ ਪਰ ਗਾਵਾਂ ਦੀ ਜੇ ਆਪਾਂ ਬਰੀਡ ਦੀ ਗੱਲ ਕਰਦੇ ਹਾਂ ਤਾਂ ਬਿਨਾਂ ਸ਼ੱਕ ਉਹਨਾਂ ਨੂੰ ਟੱਕਰ ਦਿੰਦੀ ਬਰੀਡ ਇਹ ਭਾਵੇਂ ਸਮਾਲ ਫਾਰਮ ਸਮਝ ਲਓ ਤੁਸੀਂ ਦੱਸੋ 50-55 ਪਸ਼ੂਆਂ ਦਾ ਫਾਰਮ ਹੈ ਜਿਹਦੇ 'ਚ 30 ਗਾਵਾਂ ਬਾਈ ਹੋਰੀ ਸੋਚਦੇ ਆ ਵੀ ਆਪਾਂ ਮਿਲਕਿੰਗ 'ਤੇ ਰੱਖਣੀਆਂ ਅਤੇ ਉਹਦੇ ਵਿੱਚ ਇਹ ਟੌਪ ਦੀ ਬਰੀਡ ਬਾਈ ਨੇ ਸੰਭਾਲੀ ਹੈ ਸੰਦੀਪ ਭਾਈ ਵਾਪਸ ਮੋੜ ਦਿਓ ਇਹਨੂੰ ਇੱਕ ਵਾਰ ਸੋ BCS ਦੇਖ ਲਓ ਜੇ ਦੋਸਤੋ ਮੈਂ ਬਾਡੀ ਕੰਡੀਸ਼ਨ ਸਕੋਰ ਦੀ ਗੱਲ ਕਰਦਾ ਹਾਂ ਵੀ ਬਾਹਲਾ ਮੋਟਾ ਪਸ਼ੂ ਵੀ ਜ਼ਿਆਦਾ ਦੁੱਧ ਨਹੀਂ ਦਿੰਦਾ ਬਾਡੀ ਕੰਡੀਸ਼ਨ ਸਕੋਰ ਚੰਗਾ ਹੋਣਾ ਚਾਹੀਦਾ ਮੋਟਾ ਪਸ਼ੂ ਜਾਂ ਬਾਹਲਾ ਲਿੱਸਾ ਪਸ਼ੂ ਉਹ ਦੋਨੇ ਚੀਜ਼ਾਂ ਠੀਕ ਨਹੀਂ ਹੁੰਦੀਆਂ ਸੋ ਇਹ ਤੁਸੀਂ ਇੱਕ ਟੌਪ ਦੀ ਵੈੜ ਬਾਈ ਦੇ ਫਾਰਮ ਦੇ ਵਿੱਚ ਪਹਿਲਾ ਸੂਆ ਸੂਈ ਦੇਖ ਰਹੇ ਹੋ ਦੋਸਤੋ ਇਹ ਤੋਂ ਬਿਨਾਂ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੀ ਹੈ ਹਾਲਾਂਕਿ ਸਾਰੀਆਂ ਹੀ ਗਾਵਾਂ ਇਹ ਨਹੀਂ ਵੀ ਆਪਾਂ ਇਹਨਾਂ 'ਚੋਂ ਕੋਈ ਠੀਕ ਹੈ ਇਹਨਾਂ 'ਚੋਂ ਚੁਣ ਲਈਆਂ ਪਰ ਜੇ ਤੁਸੀਂ ਇਕੱਲੀ ਇਕੱਲੀ ਦੇਖਦੇ ਜਾਓਗੇ ਤਾਂ ਸਾਰੀਆਂ ਚੁਣਵੀਆਂ ਹੀ ਹੈ ਸੰਦੀਪ ਭਾਈ ਇੱਕ ਵੈੜ ਇੱਧਰ ਹੋਰ ਹੈ ਇਹਦੀ ਕੀ ਡਿਟੇਲ ਹੈ ਕਿੰਨਾ ਸੂਆ ਇਹ ਵੀ ਪਹਿਲਾ ਸੂਆ ਜੀ ਪਹਿਲਾ ਸੂਆ ਦੋ ਦੰਦ ਵੱਛੀ ਜੀ ਅੱਛਾ ਦੋ ਦੰਦ ਹੈ ਪਹਿਲਾ ਸੂਆ ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਜ ਇਹਨੂੰ ਵੀ ਕੋਈ 40 ਦਿਨ ਹੋ ਗਿਆ ਜੀ ਸੂਈ ਨੂੰ ਠੀਕ ਹੈ ਹੁਣ ਦੁੱਧ ਕਿੰਨਾ ਹੋਊਗਾ ਹੁਣ 42 ਕਿਲੋ ਤੇ ਚੱਲਦੀ ਹੈ ਜੀ ਇਹ ਵੀ 42 ਕਿਲੋ ਤੇ ਚੱਲਦੀ ਹੈ ਹਾਂਜੀ ਠੀਕ ਹੈ ਇਹ ਦੋ ਟਾਈਮ ਦੀ ਮਿਲਕਿੰਗ ਹੀ ਹੈ ਦੋ ਟਾਈਮ ਦੀ ਮਿਲਕਿੰਗ ਜੀ ਠੀਕ ਹੈ ਸੰਦੀਪ ਭਾਈ ਜਦੋਂ ਆਪਾਂ ਅੱਜ ਤੋਂ 2-2.5 ਸਾਲ ਪਹਿਲਾਂ ਸ਼ਾਇਦ ਵੀਡੀਓ ਬਣਾਈ ਹੋਣੀ ਹੈ ਨਾ ਹਾਂਜੀ ਹਾਂਜੀ ਉਦੋਂ ਕੁਝ ਵੱਛੀਆਂ ਕੇਜ ਚ ਸੀਗੀਆਂ ਫਿਰ ਉਹ ਹੁਣ ਮਿਲਕਿੰਗ ਤੇ ਆਈਆਂ ਇਹ ਸਾਰੀਆਂ ਉਹ ਅੱਜ ਜਿਹੜੀਆਂ ਕੇਜ ਚ ਵੱਛੀਆਂ ਹੈ ਅੱਛਾ ਜਿਹੜੀ ਆਪਣੀ ਜੇ ਕੋਈ ਪੁਰਾਣੀ ਵੀਡੀਓ ਲੱਭ ਲੂਗਾ ਤਾਂ ਉਦੋਂ ਇਹ ਪਿੰਜਰਿਆਂ 'ਚ ਬੈਠੀਆਂ ਦਿਸਣਗੀਆਂ ਹਾਂ ਸਾਰੀਆਂ ਪਿੰਜਰੇ 'ਚ ਇਹ ਜਿਹੜੀ ਆਪਾਂ ਉਦੋਂ ਨਾ 38 ਕਿਲੋ ਤੇ ਵੱਛੀ ਚੱਲਦੀ ਸੀ ਅੱਛਾ ਪਹਿਲਣ ਵੱਛੀ ਤੋਰ ਕੇ ਵਿਖਾਈ ਸੀ ਠੀਕ ਹੈ ਇਹ ਉਹਦੀ ਵੱਛੀ ਆ ਜੀ ਅੱਛਾ ਇਹ ਉਸ ਗਾਂ ਦੀ ਵੱਛੀ ਹਾਂ ਉਸ ਗਾਂ ਦੀ ਵੱਛੀ ਤੋਰੀਆਂ ਨੂੰ ਬਾਈ ਸੋ ਦੋਸਤੋ ਇਹ ਵੀ ਸੇਮ ਉਹਨੇ ਦੁੱਧ ਤੇ ਹੀ ਹੈ ਇਹ ਕਿਹੜੇ ਸੀਮਨ ਦੀ ਹੈ ਬਾਈ ਇਹ ਆਲ ਸਟਾਰ ਦੀ ਹੈ ਜੀ ਵਰਲਡ ਵਾਈਡ ਦੀ ਆਲ ਸਟਾਰ ਵਰਲਡ ਵਾਈਡ ਦਾ ਤੇ ਅੱਗੇ ਇਹਨੇ ਬੱਚਾ ਕੀ ਦਿੱਤਾ ਮਿਨਰਲ ਪੀ ਦੀ ਸੈਕਸੀ ਮਨ ਲੱਗਾ ਸੀ ਵੱਛੀ ਦਿੱਤੀ ਠੀਕ ਹੈ ਪਹਿਲਣਾਂ ਦੇ ਸਾਰੀਆਂ ਦੇ 60 ਲਾਉਣੇ ਹਾਂ ਪਹਿਲਣਾਂ ਦੇ ਗਾਵਾਂ ਦੇ ਤਕਰੀਬਨ 80% 60 ਲੱਗਾ ਜੀ ਅੱਛਾ 80% 60 ਲਾਉਣੇ ਹਾਂਜੀ 60 ਲਾਉਣੇ ਠੀਕ ਹੈ ਸੋ ਦੋਸਤੋ ਇਹ ਫੇਰ ਵੈਡ ਤੁਸੀਂ ਇੱਕ ਦੇਖੋ ਵਰਲਡ ਵਾਈਡ ਦੇ ਆਲ ਸਟਾਰ ਬੁੱਲ ਦੀ ਇਹ ਵੱਛੀ ਦੋ ਦੰਦ ਹੈ 40 ਦਿਨਾਂ ਦੀ ਸੂਈ ਹੈ ਤੇ ਲਗਭਗ 40 ਕਿਲੋ ਦੁੱਧ ਤੇ ਚੱਲਦੀ ਹੈ ਬਾਈ ਦਾ ਸ਼ੌਂਕ ਸੀ ਵੀ ਇੱਕ ਟਾਈਮ ਆਪਾਂ ਪਸ਼ੂ ਚੋ ਕੇ ਵੀ ਦਿਖਾ ਦਈਏ ਕਿਉਂਕਿ ਏਰੀਆ ਬਹੁਤ ਦੂਰ ਦਾ ਪਰ ਫਿਰ ਇਹ ਸੋਚਿਆ ਵੀ ਆਪਾਂ ਗਾਵਾਂ ਵੈਸੇ ਦਿਖਾਉਣੇ ਆ ਬਰੀਡ ਵਾਈਜ਼ ਦੇਖੋ ਤੁਸੀਂ ਗਾਵਾਂ ਨੂੰ ਇੱਕ ਟਾਈਮ ਦੀ ਮਿਲਕਿੰਗ ਉਸ ਕਰਕੇ ਰੋਕਤੀ ਨਹੀਂ ਇਰਾਦਾ ਸੀ ਵੀ ਸ਼ਾਇਦ ਤੁਹਾਨੂੰ ਇੱਕ ਟਾਈਮ ਗਾਵਾਂ ਜਿਹੜੀਆਂ ਉਹ ਚੋ ਕੇ ਵੀ ਦਿਖਾ ਦਿਆਂਗੇ ਸੋ ਤੁਸੀਂ ਇਹ ਵੀ ਵੈੜ ਦੇਖੋ ਦੱਸੋ ਬਸ
वैसे बनतियां इतने क्योंकि तोड़ के दिखाने का मूड सी। तो संदीप भाई थोड़िया थोड़िया गावां दे पैन बनाए हुए हैं, तुसी पोर्शन वंडे हुए है ना। हाँ जी, हाँ जी। जिहड़े आपां पोर्शन च खड़े हैं इत्थे मैं पंज गावां देख रहा। हाँ जी, ये सारियां फिर पहलने ही हैं जां ये कोई जरूरी नहीं है पीक लैवल देखदे हो? नहीं, ये दो गावां दूजे सूए है जी। ठीक है। हाँ जी, ये दो दूजे सूए, बाकी तीन ने पहलना। हाँ जी, हाँ जी, ये सिर्फ दुध दे हिसाब नाल पाईआं जी। अच्छा, हाइट दे हिसाब नाल, क्योंकि फिर जे मान लो साडे ना पीडीएफ च सिखाउंदे आ ਜਦੋਂ ਆਪਾਂ ਤੀਜੇ ਚੌਥੇ ਸੂਏ ਵਾਲੀਆਂ ਗਾਵਾਂ ਦੇ ਵਿੱਚ ਪਹਿਲਣਾ ਪਲੂਣ ਵਛੀਆਂ ਪਾ ਦਿੰਦੇ ਆ ਨਾ, ਤੇ ਜਿੱਦਾਂ ਆਪਾਂ ਆਪਣੇ ਸਿੰਨੀ ਹੱਥੋਂ ਥੋੜਾ ਝੱਕਦੇ ਆ। ਅੱਛਾ, ਇਹ ਵੀ ਥੋੜਾ ਝੱਕਦੀਆਂ। ਠੀਕ ਹੈ, ਫਿਰ ਉਹਦੇ ਕਰਕੇ ਡਰਾਈ ਮੈਟ ਘੱਟ ਚੁੱਕਦੀਆਂ ਜੀ। ਅੱਛਾ, ਹਾਂ ਜੀ, ਇੱਕ ਤੇ ਵਿਚੋਲੇ ਰਲੀਆਂ ਮਿਲੀਆਂ ਸੀ ਇਕੱਠੀਆਂ ਹੀ, ਇੱਕ ਇਹਨਾਂ ਦਾ ਕੱਦ ਕਾਰਡ ਇੱਕੋ ਆ ਜੀ। ਠੀਕ ਹੈ, ਇਹਨਾਂ ਨੂੰ ਖੁਰਾਕ ਫਿਰ ਉਸ ਹਿਸਾਬ ਤੇ ਦਿੱਤੀ ਜਾਂਦੀ? ਹਾਂ, ਦੁੱਧ ਦੇ ਹਿਸਾਬ ਨਾਲ ਖੁਰਾਕ ਦਿੱਤੀ ਜਾਂਦੀ ਹੈ। ਦੁੱਧ ਦੇ ਹਿਸਾਬ ਤੇ ਖੁਰਾਕ, ਇਹ ਸਾਰੀਆਂ ਹੀ ਫਿਰ ਇਹ ਗਰੁੱਪ ਜਿਹੜਾ 40 ਕਿਲੋ ਵਾਲਾ? ਹਾਂ ਜੀ, ਸਾਰੀ 40-42 ਕਿਲੋ ਵਾਲਾ ਜੀ। ਠੀਕ ਹੈ, ਸੋ ਦੋਸਤੋ ਇਹ ਚੀਜ਼ ਵਾਕਈ ਇੱਕ ਬੜਾ ਸੋਹਣਾ ਬਾਈ ਨੇ ਇੱਕ ਨੁਕਤਾ ਜਿਹੜਾ ਉਹ ਦੱਸਿਆ ਵੀ ਜਿਹੜੀਆਂ ਗਾਵਾਂ ਇੱਕੋ ਏਜ ਹੈ, ਲਗਭਗ ਪਹਿਲਾ ਜਾਂ ਦੂਜਾ ਸੂਆ ਯੰਗ ਬਲੱਡ ਹੈ, ਅਤੇ ਦੂਜੀ ਗੱਲ ਸੇਮ ਦੁੱਧ ਹੈ, ਇਹਦੇ ਨਾਲ ਕੀ ਹੈ ਵੀ ਇਹਨਾਂ ਦਾ ਪੈਣ ਵੱਖਰਾ ਹੋ ਗਿਆ, ਇਹਨਾਂ ਨੂੰ ਖੁਰਾਕ ਉਸ ਹਿਸਾਬ 'ਤੇ ਦਿੱਤੀ ਜਾਊ, ਸਾਰੀਆਂ ਨੂੰ ਪੂਰੀ ਆਜੂਗੀ। ਸੋ ਇਹ ਚੀਜ਼ ਬੜੀ ਵਧੀਆ ਬਾਈ ਨੇ ਦੱਸੀ ਹੈ। ਇਹ ਤੋਂ ਬਾਅਦ 'ਚ ਇੱਕ ਹੋਰ ਗਰੁੱਪ ਦਿਖਾਉਣਾ ਆਪਾਂ। ਅੱਛਾ ਸੰਦੀਪ ਬਾਈ, BCS ਜਿਹੜਾ ਬੋਡੀ ਕੰਡੀਸ਼ਨ ਸਕੋਰ ਹੁੰਦਾ? ਹਾਂਜੀ, ਹਾਂਜੀ, ਇਸ ਟਾਈਮ ਬੜਾ ਸੋਹਣਾ ਦਿਸਦਾ, ਇਹ ਦੁਗਾਂ ਟੁੱਟੇ ਨਾ, ਉਹਦੇ ਲਈ ਫਿਰ ਕੀ ਮੈਨੇਜਮੈਂਟ ਤੁਹਾਡੀ ਚੱਲਦੀ ਹੈ ਇੱਥੇ? ਇਹ ਜੀ, ਖਾਸ ਇਹ ਡਰਾਈਮੈਂਟ ਦਾ ਧਿਆਨ ਰੱਖਣਾ ਪੈਂਦਾ ਜੀ। ਠੀਕ ਹੈ, ਤੇ BCS ਜਿੱਦਾਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਇਹ ਸਿਰਫ ਦੋ ਆ ਵਾਲੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ। ਠੀਕ ਹੈ, ਜੇ ਤੀਜੀ ਚੌਥੀ ਤੋਂ ਦਿਖਦੀ ਹੈ ਫਿਰ ਇਹਦਾ ਟੁੱਟਣ ਡਿਆ BCS, ਫਿਰ ਟੁੱਟਣ ਡਿਆ। ਹਾਂਜੀ, ਹਾਂਜੀ, ਤੇ ਜੇ ਲੁੱਕ ਗਿਆ ਤਾਂ ਫਿਰ ਓਵਰ ਹੋ ਗਿਆ? ਫਿਰ ਓਵਰ ਹੋ ਗਿਆ। ਅੱਛਾ, ਇੱਕ ਦੱਸ ਦਿਓ, ਜੇ ਵੀ ਡਰਾਈ ਕਰਨ ਟਾਈਮ ਫਿਰ ਇਹ ਧਿਆਨ 'ਚ ਰੱਖਦੇ ਹੋ ਕਿਹੜੇ ਪਸ਼ੂ ਦਾ BCS ਵੱਧ ਹੈ, ਉਹਨੂੰ ਆਪਾਂ ਕਿਵੇਂ ਕੰਟਰੋਲ ਕਰੀਏ, ਜਿਹਦਾ ਘੱਟ ਆ ਉਹਨੂੰ ਕਿਵੇਂ ਕਰੀਏ? ਬਿਲਕੁਲ ਜੀ, ਜਿੱਦਾਂ ਹੁਣ ਪੈਨ ਬਣਾਏ ਆ ਉਦੋਂ ਡਰਾਈ ਕਰਨ ਲੱਗਿਆ ਵੀ ਇਹ ਪੈਨ ਬਣਾਉਣੇ ਪੈਣੇ ਆ ਜੀ। ਅੱਛਾ, ਉਦੋਂ ਪੈਨ ਬਣਨੇ? ਹਾਂ, ਇਹ ਜਿਹੜਾ ਸਿੰਕਰੋ ਕਰਨ ਦਾ ਰੀਜ਼ਨ ਇਹ ਆ ਜੀ ਸਾਰਾ। ਅੱਛਾ, ਕਿਉਂਕਿ ਜੇ ਤੇ ਆਪਾਂ ਨਾਰਮਲ ਹੀਟ ਤੇ ਕਰੀਏ ਫਿਰ ਕੋਈ ਅੱਜ ਸੂਪੀ 10 ਦਿਨ ਬਾਅਦ ਸੂਪੀ, ਠੀਕ ਹੈ, ਫਿਰ ਉਹਨੂੰ ਡਰਾਈ ਕਰਨ 'ਚ ਮੁਸ਼ਕਲ ਆਉਣੀ। ਠੀਕ ਹੈ, ਇੱਦਾਂ ਫਿਰ ਆਪਾਂ ਜਿੱਦਾਂ ਹੁਣ ਗਰੁੱਪ ਬਣੇ ਆ ਪੰਜਾਂ ਦੇ, ਇੱਦਾਂ ਹੀ ਆਪਾਂ 10-10 ਨੂੰ ਕਰੀ ਜਾਣੀ ਹੈ। ਠੀਕ ਹੈ, ਉਸ ਹਿਸਾਬ ਨਾਲ ਕਰੀ ਜਾਣੀ। ਅੱਛਾ, ਇਹ ਵੈਡ ਬਾਰੇ ਮੈਂ ਗੱਲ ਕਰ ਰਿਹਾ ਸੀ, ਜਿਵੇਂ ਹੁਣ ਇਹ 40 ਕਿਲੋ ਦੁੱਧ ਤੇ ਚੱਲਦੀ ਹੈ, ਇਸ ਟਾਈਮ ਇਹਦਾ BCS ਸੈੱਟ ਹੈ? ਹਾਂਜੀ, ਇਹ ਫਿਰ ਇਹਦੂ ਬਾਅਦ ਹੁਣ ਟੁੱਟੂਗਾ ਨਹੀਂ, ਇਹ ਡਰਾਈ ਮੀਟਰ ਪੂਰਾ ਲੈ ਰਹੀ ਹੈ ਆਪਦਾ? ਹਾਂਜੀ, ਪੂਰਾ ਲੈਂਦੀ ਹੈ ਜੀ, ਇਹ ਸੂਣ ਤੋਂ 20 ਦਿਨ ਬਾਅਦ ਤੱਕ ਟੁੱਟਦਾ ਵਾ ਜੀ। ਅੱਛਾ, ਤੇ ਬਾਕੀ ਸੂਣ ਤੋਂ ਬਾਅਦ ਜਦੋਂ ਮਹੀਨਾ ਹੋ ਗਿਆ ਫਿਰ ਪੂਰਾ ਇਨਟੇਕ ਕਰਨਾ ਪੈਂਦੀ ਹੈ ਆਪਣਾ? ਠੀਕ ਹੈ, ਹੁਣ ਆਪਾਂ ਦਸੰਬਰ ਦੇ ਅੱਧ ਵਿਚਾਲੇ ਜੇ ਖੜੇ ਹਾਂ ਜਦੋਂ ਹੁਣ ਆਪਾਂ ਵੀਡੀਓ ਬਣ ਰਹੀ ਹੈ। ਬਿਲਕੁਲ ਜੀ, ਤੇ 15 ਦਿਨਾਂ ਨੂੰ ਫਿਰ ਇਹਨਾਂ ਦੀ AI ਹੋਣੀ ਸ਼ੁਰੂ ਹੋ ਜਾਂਦੀ ਹੈ? ਹਾਂਜੀ, 1 ਜਨਵਰੀ ਤੋਂ ਸਟਾਰਟ ਹੈ ਜੀ। 1 ਜਨਵਰੀ ਤੋਂ? ਹਾਂਜੀ, ਹਾਂਜੀ, ਠੀਕ ਹੈ। ਸੋ ਦੱਸੋ ਸਿੰਕਰੋ ਵਾਲੀ ਤਕਨੀਕ ਦੇ ਨਾਲ AI ਹੁੰਦੀ ਹੈ? ਹਾਂਜੀ ਬਾਈ। ਹਾਂਜੀ, ਬਾਕੀ ਜੀ ਆਪਣੇ ਸੀਨੀਅਰ ਜਿੱਦਾਂ ਰੋਡੇ ਵਾਲੇ ਗੁਰਮੀਤ ਅੰਕਲ। ਅੱਛਾ, ਤੇ ਆਪਣਾ ਡਾਕਟਰ ਗੁਰਪ੍ਰੀਤ ਸਿੰਘ ਹੋ ਗਿਆ ਜੀ। ਠੀਕ ਹੈ, ਤੇ ਆਪਣੇ ਇੱਥੇ ਸਾਡੇ ਇਲਾਕੇ ਦੇ ਡਾਕਟਰ ਸਾਹਿਬ ਸਿੰਘ ਮਹਿਤਾ ਚੌਂਕ ਤੋਂ। ਠੀਕ ਹੈ, ਇਹ ਸਾਡੇ ਸਾਰੇ ਸੀਨੀਅਰ ਹੈ ਜੀ। ਅੱਛਾ, ਕਿਉਂਕਿ ਇਹਨਾਂ ਦੀ ਸਲਾਹ ਤੋਂ ਬਣਾ ਇੱਕ ਪੈਰ ਵੀ ਨਹੀਂ ਪੁੱਟਣਾ ਜੀ। ਅੱਛਾ, ਇਹਨਾਂ ਦੀ ਰਾਏ ਨਾਲ ਕੰਮ? ਹਾਂਜੀ, ਇਹਨਾਂ ਦੀ ਰਾਏ ਤੋਂ ਬਣਾ ਨਹੀਂ ਚੱਲਣਾ ਜੀ। ਗੁਰਪ੍ਰੀਤ ਸਿੰਘ ਸੰਧੂ ਕਲਾਂ ਵਾਲੇ? ਸੰਧੂ ਕਲਾਂ ਵਾਲੇ ਜੀ। ਠੀਕ ਹੈ, ਸੋ ਦੱਸੋ ਵੀਡੀਓ ਬਣਾਵਾਂਗੇ ਬਾਈ ਗੁਰਪ੍ਰੀਤ ਦੀ, ਹਾਲਾਂਕਿ ਵੀਡੀਓ ਚੈਨਲ ਤੇ ਪਹਿਲਾਂ ਉਹਨਾਂ ਦੀਆਂ ਬਣੀਆਂ ਹੋਈਆਂ। ਬਹੁਤ ਸੋਹਣੀ ਫਾਰਮਿੰਗ ਕਰ ਰਹੇ ਆ, ਬਿਲਕੁਲ ਇਹ ਮੰਨ ਲਓ ਵੀ ਗਰਾਊਂਡ ਲੈਵਲ ਤੋਂ ਬਾਈ ਨੇ ਗੁਰਪ੍ਰੀਤ ਬਾਈ ਨੇ ਆਪਦਾ ਫਾਰਮ ਤਿਆਰ ਕੀਤਾ, ਤੇ ਰੋਡਿਆਂ ਵਾਲੇ ਫਾਰਮ ਬਾਰੇ ਤਾਂ ਮੇਰੇ ਖਿਆਲ 'ਚ ਪੂਰਾ ਪੰਜਾਬ ਹੀ ਜਾਣਦਾ, ਕਿਉਂਕਿ ਬਹੁਤ ਪੁਰਾਣਾ ਫਾਰਮ ਅਤੇ ਚੰਗੀ ਬਰੀਡ ਦੇ ਉੱਤੇ ਕੰਮ ਬਾਈ ਹੋਰਾਂ ਨੇ ਕੀਤਾ। ਬਾਈ ਇਸ ਵੈਡ ਦੀ ਕੀ ਡਿਟੇਲ ਆ ਜਿਹੜੀ ਇੱਧਰ ਖੜੀ ਹੈ? ਹਾਂਜੀ, ਇਹ ਵੀ ਸਟੌਕੀ ਦੀ ਆ ਜੀ। ਠੀਕ ਹੈ, ਇਹਦੀ ਉਮਰ ਕਾਫੀ ਛੋਟੀ, ਇਹਨਾਂ ਨੂੰ ਇੱਕ ਮੇਰਾ 22 ਮਹੀਨੇ ਦੀ ਹੈ ਜੀ ਸਾਰੀ। ਅੱਛਾ, ਫਿਰ ਇਹ ਤਾਂ ਖੀਰੀ ਹੋਊਗੀ ਤੁਹਾਨੂੰ? ਹਾਂਜੀ, ਖੀਰੀ ਆ ਜੀ ਦੰਦੂਆਂ ਜੀ। ਅੱਛਾ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਇਹਨੂੰ ਅਜੇ 20 ਦਿਨ ਹੋਇਆ ਜੀ ਸੂਈ ਨੂੰ। ਅੱਛਾ, ਕਿੰਨੇ ਦੁੱਧ ਤੇ ਆ ਗਈ ਹੋ ਬਾਈ? ਅਜੇ 25-26 ਕਿਲੋ ਤੇ ਚੱਲਦੀ ਹੈ ਜੀ। 25-26 ਕਿਲੋ ਤੇ? ਹਾਂਜੀ, ਉਮੀਦ 30 ਕਿਲੋ ਦੀ ਕਰਦੇ? 30 ਕਿਲੋ ਤੱਕ ਜਾਣੀ ਆ ਜੀ, ਕੱਦ ਛੋਟਾ ਉਮਰ ਥੋੜੀ ਹੈ ਜੀ। ਅੱਛਾ, ਹਾਂਜੀ, ਠੀਕ ਹੈ। ਸੋ ਦੱਸੋ ਦੇਖੋ ਵੈਡ ਤੁਸੀਂ, ਦੰਦੋ ਖੀਰੀ ਵੱਛੀ, ਬੋਡੀ ਵੇਟ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਹਜੇ ਥੋੜਾ ਘੱਟ ਹੈ ਇਹਦੀ AI ਫਿਰ ਬਾਈ ਥੋੜੀ ਐਡਵਾਂਸ ਕਰਤੀ ਆਪਾਂ? ਹਾਂਜੀ ਜੀ, ਫਿਰ ਦੇ ਨਾਲ ਲਾਉਣੀ ਪੈਂਦੀ ਹੈ ਨਾ? ਅੱਛਾ, ਦੂਜਿਆਂ ਦੇ ਨਾਲ ਲਾਉਣੀ ਸੀ? ਠੀਕ ਹੈ, ਸੋ ਇਹ ਕੁਛ ਵੈੜਾਂ ਹੋਰ ਦੇਖੋ, ਇਹ ਜਿਹੜਾ ਗਰੁੱਪ ਹੈ ਇੱਥੇ ਬਣਿਆ ਹੋਇਆ ਬਾਈ, ਫਿਰ ਇਹਨਾਂ 'ਚ ਗਾਵਾਂ ਕਿਵੇਂ ਐਡਜਸਟ ਕੀਤੀਆਂ ਹੋਈਆਂ? ਇਹ ਵੀ 3 ਇਕੱਠੀਆਂ ਤਾਜ਼ੀਆਂ ਸੂਈਆਂ ਜੀ। ਠੀਕ ਹੈ, ਹਾਂਜੀ, ਇਹ ਵੀ ਗਾਂ ਆਪਾਂ ਉਦੋਂ ਪਹਿਲੇ ਸੂਏ ਸੀ ਜਦੋਂ ਆਪਣੀ ਅੱਗੇ ਵੀਡੀਓ ਬਣੀ ਸੀ। ਅੱਛਾ, ਜਦੋਂ ਆਪਾਂ ਤੋਰ ਕੇ ਵਿਖਾਈ ਸੀ। ਠੀਕ ਹੈ, ਤੇ ਹੁਣ ਇਹਨੂੰ ਤਕਰੀਬਨ ਅਜੇ 20 ਦਿਨ ਹੋਏ ਸੂਈ ਨੂੰ, 30-32 ਕਿਲੋ ਤੇ ਚੱਲਦੀ ਹੈ ਜੀ। 30-32 ਕਿਲੋ ਤੇ ਚੱਲਦੀ, ਦੂਜਾ ਸੂਆ ਸੂਪੀ? ਦੂਜਾ ਸੂਆ ਜੀ, ਸੌਰੀ, ਤੀਜਾ ਸੂਆ ਜੀ। ਤੀਜਾ ਸੂਆ? ਹਾਂ, ਉਦੋਂ ਪਹਿਲੇ ਸੂਏ ਸੂਈ ਸੀ। ਅੱਛਾ, ਤੇ ਹੁਣ ਇਹ ਤੀਜਾ ਸੂਆ ਸੂਪੀ? ਸ਼ਾਇਦ ਕਿ ਤੀਜਾ ਸੂਆ ਸੂਪੀ। ਹਾਂਜੀ, ਹਾਂਜੀ, ਓਕੇ। ਇਹਦੇ ਨਾਲ ਇੱਕ ਵੱਛੀ ਹੋਰ ਬੜੀ, ਇਹ ਪਹਿਲਣਾ ਜੀ ਪਲੂਣ ਆ। ਅੱਛਾ, ਇਹ ਮਾਂ ਵਾ ਇਹਦੀ? ਠੀਕ ਹੈ, ਇਹ ਪਲੂਣ ਵੱਛੀ ਆ ਜੀ। ਅੱਛਾ, ਇਹ ਪਲੂਣ ਆ? ਹਾਂਜੀ, ਹਾਂਜੀ, ਠੀਕ ਹੈ। ਇਹ ਕਿੰਨੇ ਕੁ ਦੁੱਧ ਤੇ ਚੱਲਦੀ ਬਾਈ? ਇਹ ਚੱਲਦੀ ਆ ਜੀ 32 ਕਿਲੋ ਤੇ ਚੱਲਦੀ ਆ। ਠੀਕ ਹੈ, ਇਹ ਤੋਂ ਆਪਣੀ ਵੀਡੀਓ ਬਣੀ ਉਸ ਤੋਂ ਬਾਅਦ ਚ ਪੈਦਾ ਹੋਈ ਜੀ।
डिटेल ਇਹ ਜੀ ਜਦੋਂ ਆਪਣਾ ਵੀਡੀਓ ਬਣਾਈ ਉਦੋਂ ਤੁਹਾਨੂੰ ਇਹ ਚ ਵਿਖਾਈਆਂ ਸੀ ਉਦੋਂ ਕਲੂਨ ਬੱਛੀਆਂ ਸੀ ਅਜੇ ਜੀ ਅੱਛਾ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਇਹਨਾਂ ਦੀ ਏਆਈ ਕਰਨੀ ਹੈ ਜੀ ਠੀਕ ਹੈ ਅੱਛਾ ਇਹਨਾਂ ਦੀ ਏਆਈ ਉਦੋਂ ਬਾਅਦ ਚ ਹੋਈ ਹੈ ਬਾਅਦ ਚ ਹੋਈ ਹੈ ਹੁਣ ਇਹ ਐਰਕੀ ਕਿੰਨਵਾਂ ਸੂਆ ਸੂ ਇਹ ਦੂਜਾ ਸੂਆ ਸੂਈਆਂ ਜੀ ਅਜੇ 10-10 ਦਿਨ ਹੋਏ ਆ ਕਿੰਨੇ ਕਿੰਨੇ ਦੁੱਧ ਤੇ ਚੱਲਦੀਆਂ ਹੋਣਗੀਆਂ ਇਹ ਤੇ ਚੱਲਦੀ 27 ਕਿਲੋ ਤੇ ਹੈ ਜੀ ਠੀਕ ਹੈ ਤੇ ਉਹ ਆਪਣੀ 20 ਕਿਲੋ ਤੇ ਚੱਲਦੀ ਹੈ ਜੀ ਸੀਮਨ ਡਿਟੇਲ ਕੀ ਹੈ ਇਹਨਾਂ ਦੀ ਇਹ ਤੇ ਸੌਰੀ ਸਾਰਾ ਉਹਦੀ ਆਪਣੀ ਪੀਡੀਐਫ ਦੀ ਆ ਮਨਦੀਨ ਦੀ ਠੀਕ ਹੈ ਤੇ ਇਹ ਆਪਾਂ ਡੇਰੇ ਬਾਬਾ ਨਾਨਕ ਤੋਂ ਦੱਸਿਆ ਵੀਡੀਓ ਚ ਅੱਛਾ ਇਹ ਲੋਅ ਸਾਨ ਵਰਲਡ ਵਾਈਜ਼ ਦਾ ਠੀਕ ਹੈ ਹਾਂਜੀ ਅੱਛਾ ਕਿ ਇਹਨਾਂ ਨੇ ਹੁਣ ਬੱਚੇ ਕੀ ਦਿੱਤੇ ਆ ਇਹਨਾਂ ਨੇ ਹੁਣ ਤੇ ਦਿੱਤੇ ਆ ਜੀ ਕ੍ਰੋਮ ਦੇ ਵਰਲਡ ਵਾਈਜ਼ ਦੇ ਅੱਛਾ ਤੇ ਪਿਛਲੇ ਸਾਲ ਦਿੱਤੇ ਇਹਨਾਂ ਕ੍ਰੇਜ ਦੇ ਪੀਡੀਐਫ ਦੇ ਐਦ ਕੀ ਬੱਚੀਆਂ ਦੋਨੇ ਹਾਂਜੀ ਦੋਵੇਂ ਬੱਚੀਆਂ ਜੀ ਇਹ ਆਪਾਂ ਸੇਲ ਕਰਨੀਆਂ ਇਹ ਨਹੀਂ ਸਾਰਾ ਜੀ ਆਹ ਕਾਲੀ ਬੱਚੀ ਦੇ ਫੋਨ ਕਾਫੀ ਆਉਂਦੇ ਸੀ ਅੱਛਾ ਜੇ ਕੋਈ ਆਊਗਾ ਵੀ ਚਾਹ ਵਾਣ ਤੇ ਦੇ ਦਾਂਗੇ ਜੀ ਠੀਕ ਹੈ ਇਹ ਦੋਨੇ ਦੇ ਦੇਾਂਗੇ ਜਾਂ ਇੱਕ ਨਹੀਂ ਕਾਲੀ ਕੱਲੀ ਕਾਲੀ ਕਾਲੀ ਦਵਾਂਗੇ ਜੀ ਕਾਲੀ ਦੀ ਬੱਚੀ ਵੀ ਨਾਲ ਦੇ ਦੋਗੇ ਜੀ ਹਾਂ ਦੇ ਦਾਂਗੇ ਜੀ ਬੱਚੀ ਨਾਲ ਦੇ ਦਾਂਗੇ ਠੀਕ ਹੈ ਸੋ ਦੋਸਤੋ ਇਹ ਦੋ ਵੈੜਾਂ ਤੁਸੀਂ ਦੇਖ ਲਓ ਹੋਰ ਕੇ ਵਿਖਾ ਦਿੰਦੇ ਆ ਜਿਹੜੀਆਂ ਖੋਲ ਦਿਓ ਬਾਈ ਇਹਨਾਂ ਨੂੰ ਮੜੇ ਸੀਮਨ ਡਿਟੇਲ ਇਹਨਾਂ ਦੀ ਵੀ ਪ੍ਰੋਪਰ ਹੈਗੀ ਹੈ ਤੇ ਇਹਨਾਂ ਦੋਵਾਂ ਨੇ ਵੱਛੀਆਂ ਨੂੰ ਜਨਮ ਦਿੱਤਾ ਜਰਸੀ ਦੂਜਾ ਸੂਆ ਇਹ ਵੈੜਾ ਹੈ ਜਦੋਂ ਮੈਂ ਵੀਡੀਓ ਬਣਾਈ ਉਦੋਂ ਹੀਫਰ ਸੀਗੀਆਂ ਤੇ ਉਦੋਂ ਬਾਅਦ ਚ ਇਹਨਾਂ ਦੀ ਏਆਈ ਜਿਹੜੀ ਉਹ ਹੋਈ ਹੈ ਸੋ ਵੈੜ ਦੇਖੋ ਸੋਹਣੀ ਤਿਆਰ ਹੋਈ ਵੀ ਆ ਦੱਸੋ ਕਿੰਨੇ ਦੁੱਧ ਤੇ ਦੱਸਿਆ ਸੀ ਬਾਈ ਇਹ 27-28 ਕਿਲੋ ਤੇ ਚੱਲਦੀ ਹੈ ਜੇ ਜੇ 10-12 ਦਿਨ ਹੋਏ ਸੂਈ ਨੂੰ ਓਕੇ 10-12 ਦਿਨਾਂ ਦੀ ਸੂਈ 27-28 ਕਿਲੋ ਦੁੱਧ ਤੇ ਆ ਗਈ ਹੈ ਲਿਆ ਬਾਈ ਵਾਪਸ ਪਹਿਲੇ ਸੂਏ 25 ਕਿਲੋ ਤੱਕ ਨੇ ਕੀਤਾ ਸੀ ਜੀ ਠੀਕ ਹੈ ਹੁਣ ਆਸ ਵਾ ਵੀ 30 ਤੋਂ ਪਲੱਸ ਜਾਊਗੀ ਓਕੇ ਸੋ 30 ਪਲੱਸ ਐਦ ਕੀ ਆਸ ਬਾਈ ਹੋਰੀ ਇਹਦੇ ਤੋਂ ਰੱਖਦੇ ਆ ਵੀ ਇਹ ਜਾਊਗੀ ਇੱਕ ਕਾਲੀ ਵੱਛੀ 20 ਕਿਲੋ ਦੁੱਧ ਤੇ ਚੱਲਦੀ ਹੈ ਦੱਸੋ ਇਹਦੇ ਨਾਲ ਵੀ ਫੀਮੇਲ ਕਾਫ ਹੈ ਸੇਲ ਇਹਨੂੰ ਕਰ ਸਕਦਾ ਵੀਰ ਜੇ ਕੋਈ ਵੀਰ ਕੰਟੈਕਟ ਕਰਨਾ ਚਾਹੁੰਦਾ ਤਾਂ ਕਰ ਲਿਓ ਜੀ ਮੈਂ ਇਸੇ ਫਾਰਮ ਦੇ ਵਿੱਚੋਂ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਣੀ ਹੈ ਜਿਹੜੀ ਜਿਹਦੇ ਬਾਰੇ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ ਸੋ ਵੱਛੀ ਇਹ ਵੀ ਦੱਸੋ ਦੇਖ ਸਕਦੇ ਹੋ ਬਈ ਇਹ ਬਲੈਕ ਰੰਗ ਫਿਰ ਆ ਜਾਂਦਾ ਜਰਸੀ ਦੇ ਹਾਂਜੀ ਵਰਲਡ ਵਾਈਜ਼ ਦਾ ਜੀ ਬਲੈਕ ਹੀ ਆ ਜੀ ਸਾਣ ਲੋ ਅੱਛਾ ਹਾਂਜੀ ਇਹ ਬੱਚੇ ਵੀ ਪਹਿਲੇ ਸੂਏ ਦਾ ਤੇ ਨੇ ਕਾਲਾ ਦਿੱਤਾ ਜੀ ਤੇ ਦੂਜੇ ਸੂਏ ਦੀ ਜਿਹੜੀ ਉਹ ਰੈੱਡ ਆ ਠੀਕ ਹੈ ਹਾਂਜੀ ਸੋ ਐਤਕੀ ਜਿਹੜੀ ਵੱਛੀ ਆ ਦੱਸੋ ਰੈੱਡ ਕਲਰ ਦੇ ਵਿੱਚ ਹੈ ਤੇ ਇਹ ਪਹਿਲੇ ਸੂਏ ਨੇ ਬੱਚਾ ਜਿਹੜਾ ਉਹ ਬਲੈਕ ਹੀ ਦਿੱਤਾ ਸੀ ਉਹ ਇਹ ਤਾਂ ਇਸ ਸਾਈਡ ਦੇ ਉੱਤੇ ਕੁਝ ਗਾਵਾਂ ਵੈੜਾਂ ਜਿਹੜੀਆਂ ਤੁਹਾਨੂੰ ਮੈਂ ਦਿਖਾਈਆਂ ਇੱਕ ਇੱਧਰ ਜਰਸੀ ਕੱਲੀ ਹੈ ਇਹਦੇ ਬਾਰੇ ਥੋੜ੍ਹੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ ਸੰਦੀਪ ਭਾਈ ਇਹ ਵੈੜ ਨੂੰ ਛੋਟਾ ਜਿਹਾ ਪੋਰਸ਼ਨ ਦਿੱਤਾ ਹੋਇਆ ਹਾਂਜੀ ਹਾਂਜੀ ਉੱਪਰ ਵੱਖਰਾ ਕਾਤੋਂ ਕੱਢਿਆ ਹੋਇਆ ਇਹ ਜੀ ਜਦੋਂ ਆਪਣੀ ਵੀਡੀਓ ਬਣੀ ਆ ਉਹ 'ਚ ਗਾਂ ਇੱਕ ਤੋੜ ਕੇ ਵਿਖਾਈ ਆਪਾਂ ਸ਼ਾਇਦ ਜਰਸੀ ਅੱਛਾ ਤੇ ਉਹ ਦੱਸਿਆ ਸੀ ਉਦੋਂ ਉਹ ਨਾਕਆਊਟ ਦੀ ਗੱਭਣ ਸੀ ਜੀ ਅੱਛਾ ਤੇ ਇਹ ਨਾਕਆਊਟ ਦੀ ਵਛੀ ਪੈਦਾ ਹੋਈ ਜੀ ਆਪਣੇ ਵੀਡੀਓ ਤੋਂ ਬਾਅਦ 'ਚ ਠੀਕ ਹੈ ਤੇ ਇਹ ਸਾਰੇ ਨੂੰ 20 ਦਿਨ ਰਹਿੰਦੇ ਸੂਣ 'ਚ ਅੱਛਾ ਤੇ ਇਹਨੂੰ ਫਿਰ ਇਹਦਾ ਸਾਰਾ ਮੈਨੇਜਮੈਂਟ ਡਰਾਈ ਫੀਡ ਵਗੈਰਾ ਅੱਛਾ ਕਿਉਂਕਿ ਇਹਨੂੰ ਕੰਟਰੋਲ 'ਚ ਰੱਖਣਾ ਪੈਂਦਾ ਜੀ ਠੀਕ ਹੈ ਇੱਥੇ ਇਹਨੂੰ ਇਹਦੀ ਮੈਨੇਜਮੈਂਟ ਕਰਤੀ ਵੀ ਇਹਨੂੰ ਹੁਣ ਸੂਣ ਦੇ ਨੇੜ ਆ ਤਾਂ ਇਹਨੂੰ ਵੱਖਰਾ ਪੋਰਸ਼ਨ ਤਾਂ ਹੀ ਦਿੱਤਾ ਹਾਂਜੀ ਹਾਂਜੀ ਵੱਖਰਾ ਕਰ ਦੂਜੀਆਂ ਗਾਵਾਂ ਇਹਨੂੰ ਪਰੇਸ਼ਾਨ ਨਾ ਕਰਨ ਇਸ ਪੱਖ ਤੋਂ ਵੀ ਫਾਇਦਾ ਹੁੰਦਾ ਹਾਂਜੀ ਹਾਂਜੀ ਬਿਲਕੁਲ ਜੀ ਅੱਛਾ ਪਾਣੀ ਫਿਰ ਇਹਨੂੰ ਇਧਰ ਵੱਖਰਾ ਜਿਹੜਾ ਉਹ ਡਰਮ ਆਪਾਂ ਲਾਇਆ ਹੋਇਆ ਬਿਲਕੁਲ ਜੀ ਇਹਦੇ 'ਚ ਪਾਣੀ ਫਿਰ ਕਿੰਨੇ ਟਾਈਮ ਬਦਲਦੇ ਹੋ ਇਹ ਦੋਵੇਂ ਟਾਈਮ ਪਾਣੀ ਤਾਜ਼ਾ ਜੀ ਦੋਨੇ ਟਾਈਮ ਤਾਜ਼ਾ ਪਾਣੀ ਤਾਜ਼ਾ ਪਾਣੀ ਹਾਂਜੀ ਠੀਕ ਹੈ ਸੋ ਦੱਸੋ ਦੇਖੋ ਨਾਕਆਊਟ ਬੁੱਲ ਹੈ ਉਹਦੀ ਇਹ ਵੱਛੀ ਹੈ ਬਾਈ ਕੋਲ ਜਿਹੜੀ 91 ਨੰਬਰ ਇਹਦੇ ਟੈਗ ਕੀਤਾ ਹੋਇਆ ਪਹਿਲਾ ਸੂਆ ਸੂ ਰਹੀ ਹੈ ਬਾਈ ਹਾਂਜੀ ਪਹਿਲਾ ਸੂਆ ਜੀ ਠੀਕ ਹੈ ਸੋ ਇਹ ਵੈਸੇ ਤੁਹਾਨੂੰ ਦਿਖਾ ਰਹੇ ਹਾਂ ਦੱਸੋ ਅੱਛਾ ਸੰਦੀਪ ਭਾਈ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ 66 ਸੀਮਨ ਜ਼ਿਆਦਾ ਵਰਤਦੇ ਹੋ ਵੱਛੀਆਂ ਜ਼ਿਆਦਾ ਆਉਂਦੀਆਂ 80% ਤੁਸੀਂ 66 ਵਰਤਦੇ ਹੋ ਹਾਂਜੀ ਹਾਂਜੀ ਫਿਰ ਗਾਵਾਂ ਜਿਹੜੀਆਂ ਤੀਜੇ ਸੂਏ ਵੇਚਦੇ ਹੋ ਇਹਦਾ ਮਤਲਬ ਤਾਂ ਵੱਛੀਆਂ ਤੁਹਾਡੇ ਕੋਲ ਬਹੁਤ ਹੋ ਜਾਂਦੀਆਂ ਹੋਣਗੀਆਂ ਉਹਨਾਂ ਨੂੰ ਫਿਰ ਅੱਗੇ ਸੇਲ ਕਰ ਦਿੰਦੇ ਹੋ ਹਾਂਜੀ ਵੱਛੀਆਂ ਹਰ ਸਾਲ ਸੇਲ ਕਰਦੇ ਆ ਜੀ ਠੀਕ ਹੈ ਹਾਂਜੀ ਇਹ ਵੀਰ ਆਪਣਾ ਭਾਗੋਵਾਲ ਤੋਂ ਆ ਜੀ ਅੱਛਾ ਬਟਾਲਾ ਸ਼ਹਿਰ ਦੇ ਲੱਗੇ ਆ ਜੀ ਠੀਕ ਹੈ ਤੇ ਇਹ ਆਏ ਆ ਬਾਹਰੋਂ ਨਿਊਜ਼ੀਲੈਂਡ ਤੋਂ ਹੈ ਨਾ ਹਾਂਜੀ ਇਹ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਅੱਛਾ ਮਾਰਾ ਮੇਨ ਦੱਸ ਦਿਓ ਇਹਨਾਂ ਨਾਲ ਡੀਲ ਕੀ ਹੋਈ ਵੀ ਆਪਣੀ ਇਹ ਅਗਲੇ ਸਾਲ ਦੀਆਂ ਜਿੰਨੀਆਂ ਵੱਛੀਆਂ ਜੀ ਮਤਲਬ ਜਿੰਨੀਆਂ ਹੀ 5-7-10 ਰੱਖਣੀਆਂ ਅੱਛਾ ਬਾਕੀ ਜਿੰਨੀਆਂ ਵੱਛੀਆਂ ਸਾਰੀਆਂ ਨੇ ਬੁੱਕ ਕਰਵਾਤੀਆਂ ਪਹਿਲਾਂ ਅਗਲੇ ਸਾਲ 'ਚ ਜਿੰਨੀਆਂ ਆਪਾਂ ਵੱਛੀਆਂ ਵੇਚਣੀਆਂ ਚਾਹਾਂਗੇ ਉਹ ਬਾਈ ਨੂੰ ਆਪਾਂ ਬੁੱਕ ਕਰਤੇ ਹਾਂ ਹਾਂ ਬੁੱਕ ਕਰ ਲਈਆਂ ਜਿੰਨੀਆਂ ਫੜਾਇਓ ਮੈਕ ਵੀਰ ਨੂੰ ਬਾਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਬਾਈ ਦੌੜ ਲੱਗੀ ਵੀ ਆ ਪੰਜਾਬ ਦੇ ਵਿੱਚ ਆਸਟ੍ਰੇਲੀਆ ਨਿਊਜ਼ੀਲੈਂਡ ਕੈਨੇਡਾ ਅਮਰੀਕਾ ਭੱਜੀ ਜਾਂਦੇ ਆ ਹਨਾ ਆਪਾਂ ਨਿਊਜ਼ੀਲੈਂਡ ਤੋਂ ਵਾਪਸ ਆ ਗਏ ਹਾਂਜੀ ਬਾਈ ਜੀ ਅੱਛਾ ਉੱਥੇ ਕੀ ਕੰਮ ਕਰਦੇ ਸੀ ਤੁਸੀਂ ਕੰਟਰੈਕਟਿੰਗ ਮਿਲਕ ਦਾ ਮਿਲਕਿੰਗ ਤੇ ਕਰੀਦੀ ਕੰਟਰੈਕਟ ਦੇ ਅੱਛਾ ਕੰਟਰੈਕਟ ਬੇਸ ਸੀ ਤੇ ਸੀ ਫਾਰਮਿੰਗ ਹੀ ਹਾਂਜੀ ਫਾਰਮਿੰਗ ਇਹੋ ਡੇਰੀ ਫਾਰਮ ਦਾ ਜੀ ਕਿੰਨੀਆਂ ਗਾਵਾਂ ਸੀਗੀਆਂ ਉੱਥੇ ਬਾਈ 1250 ਗਾਂ ਸੀ ਸਾਡੇ ਕੋਲ 1250 ਗਾਂ ਸੀ ਜਿਹੜੇ ਫਾਰਮ ਤੇ ਆਪਾਂ ਕੰਮ ਕਰਦੇ ਸੀ ਹਾਂਜੀ ਹਾਂਜੀ ਅੱਛਾ ਹੁਣ ਇੱਥੇ ਫਿਰ ਫਾਰਮ ਸ਼ੁਰੂ ਕਰ ਰਹੇ ਹਾਂ ਹਾਂਜੀ ਫਾਰਮ ਸ਼ੁਰੂ ਕਰਨੇ ਕਰਦੇ ਲੜੇ ਨਹੀਂ ਵੈਸੇ ਆਪਣੇ ਪੰਜਾਬ 'ਚ ਕਰਨ ਨਹੀਂ ਦਿੰਦੇ ਛੇਤੀ ਹੈ ਨਾ ਪਹਿਲਾਂ ਤਾਂ ਗੱਲ ਹੈਗੀ ਸੀ ਕਿ ਗੋਆ ਸੁੱਟਣਾ ਤੁਸੀਂ ਕੀ ਕਰਨਾ ਇਹ ਕਿਹੜਾ ਕਰਦੇ ਪਰ ਹੁਣ ਨਹੀਂ
ਅੱਛਾ ਹੁਣ ਸੰਦੀਪ ਬਾਈ ਨਾਲ ਵੇਖ ਕੇ ਇਦਾਂ ਇੱਕ ਦੂਜੇ ਦੀ ਤੁਹਾਡੀਆਂ ਵੀਡੀਓ ਵੇਖ ਕੇ ਅੱਛਾ ਥੋੜੀ ਜਿਹੀ ਜਾਗਰੂਕਤਾ ਆਈ ਹੈ ਕਿ ਅੱਛਾ ਆਪਣੇ ਘਰ 'ਚ ਰਹਿਣਾ ਇਹਨਾਂ ਨਾਲ ਬਾਈ ਹੋਰਾਂ ਨਾਲ ਸੰਪਰਕ ਫਿਰ ਕਿਵੇਂ ਬਣਿਆ ਤੁਹਾਡਾ ਇਹ ਨਿਊਜ਼ੀਲੈਂਡ ਬੈਠਿਆਂ ਬੈਠਿਆਂ ਵੀਡੀਓ ਵੇਖੀ ਤੁਹਾਡੀ ਅੱਛਾ ਜਿਹੜੀ ਮੈਂ ਵੀਡੀਓ ਪਾਈ ਸੀ ਨਿਊਜ਼ੀਲੈਂਡ ਬੈਠਿਆਂ ਵੇਖੀ ਉੱਥੇ ਵੇਖੀ ਅੱਛਾ ਬਸ ਉਹ ਹੀ ਵੀਡੀਓ ਦੇ ਨਾਲ ਹੀ ਅੱਛਾ ਸਬਬ ਬਣ ਗਿਆ ਕਿ ਵਾਪਸ ਚਲੀਏ ਹੁਣ ਫਿਰ ਕਿੰਨੀਆਂ ਗਾਵਾਂ ਪਾਲੀਆਂ ਜਾਂ ਵੱਛੀਆਂ ਤੋਂ ਸ਼ੁਰੂ ਕਰ ਰਹੇ ਨਹੀਂ ਵੱਛੀਆਂ ਤੋਂ ਸ਼ੁਰੂ ਕਰ ਰਹੇ ਸਾਰੀਆਂ ਵੱਛੀਆਂ ਹਾਂਜੀ ਕਿੰਨੇ ਨਾਲ ਖਰੀਦ ਲਏ ਤੂੰ ਪਹਿਲਾਂ ਇਹ ਆਪਣਾ 14-15 ਨਾਗ ਹੋ ਗਿਆ ਜੀ ਠੀਕ ਹੈ ਕਿੰਨੀਆਂ ਗਾਵਾਂ ਦਾ ਫਾਰਮ ਸ਼ੁਰੂ ਕਰਨ ਦਾ ਸੋਚੇ ਇਹ 50 ਗਾਵਾਂ ਤੱਕ ਸੀਮਤ ਠੀਕ ਹੈ ਸੰਦੀਪ ਬਾਈ ਤੋਂ ਫਿਰ ਸਿੱਖਣ ਨੂੰ ਮਿਲ ਰਿਹਾ ਬਹੁਤ ਥਾਂ 'ਚ ਬਹੁਤ ਸੋਹਣੀ ਮੈਨੇਜਮੈਂਟ ਹੈ ਬਾਈ ਬਹੁਤ ਕੁਝ ਜੀ ਬਹੁਤ ਕੁਝ ਇਹਨਾਂ ਦੇ ਆਸਰੇ ਦੇ ਨਾਲ ਹੀ ਤੁਰਨਾ ਵਾ ਅੱਛਾ ਸਾਥ ਦੇਣਗੇ ਕੁਝ ਸਾਡਾ ਪ੍ਰੈਕਟੀਕਲ ਆ ਉੱਥੇ ਕੁਝ ਇਹਨਾਂ ਦਾ ਰਲ ਮਿਲ ਕੇ ਜਿਹੜਾ ਉਹ ਅੱਛਾ ਉਹ ਥੋੜ੍ਹੀ ਜਿਹੀ ਨਿਊਜ਼ੀਲੈਂਡ ਨਾਲੋਂ ਇੱਥੋਂ ਦੀ ਫਾਰਮਿੰਗ ਥੋੜ੍ਹੀ ਟਫ ਨਹੀਂ ਹੈ ਟਫ ਤਾਂ ਹੈਗੀ ਹੈ ਪਰ ਉਹਨਾਂ ਕੋਲ ਏਰੀਏ ਬਹੁਤ ਖੁੱਲ੍ਹੇ ਆ ਹਾਂ ਸਾਡੇ ਕੋਲ ਏਰੀਏ ਘੱਟ ਆ ਪਰ ਸੈਲਰੀ ਦੀ ਆਪਸ਼ਨ ਸਾਡੇ ਕੋਲ ਹੈਗੀ ਆ ਠੀਕ ਹੈ ਇਹਦੇ ਨਾਲ ਆਪਾਂ ਉਸ ਚੀਜ਼ ਦੀ ਉਹ ਜਿਹੜੀ ਸਮੱਸਿਆ ਉਹਨੂੰ ਘਟਾ ਸਕਦੇ ਹਾਂ ਠੀਕ ਹੈ ਠੀਕ ਹੈ ਸੋ ਦੋਸਤੋ ਇਹ ਬਾਈ ਹੋਰੀ ਨਿਊਜ਼ੀਲੈਂਡ ਤੋਂ ਆਏ ਆ ਬਾਈ ਆਪਣਾ ਨਾਮ ਦੱਸੋ ਪਵਨਜੀਤ ਸਿੰਘ ਭਾਗੋਵਾਲ ਪਵਨਜੀਤ ਸਿੰਘ ਭਾਗੋਵਾਲ ਪਿੰਡ ਠੀਕ ਹੈ ਫਿਰ ਮਿਲਾਵਾਂਗੇ ਦੋਸਤੋ ਬਾਈ ਦਾ ਜਦੋਂ ਫਾਰਮ ਚੱਲ ਪਿਆ ਤਾਂ ਉੱਥੇ ਤੁਹਾਨੂੰ ਫਾਰਮ 'ਚ ਲੈ ਕੇ ਚੱਲਾਂਗੇ ਸੰਦੀਪ ਬਾਈ ਇਸ ਸਾਈਡ ਤੇ ਹੁਣ ਆਪਣੇ ਕੋਲ ਦੋ ਵੱਛੀਆਂ ਖੜੀਆਂ ਹਾਂਜੀ ਹਾਂਜੀ ਇਹ ਦੰਦੋਂ ਕਿਵੇਂ ਆ ਇਹ ਦੋਂਦੀਆਂ ਜੀ ਵੱਛੀਆਂ ਉਹਨਾਂ ਨੇ ਹਾਨਣਾ ਹੀ ਆ ਜੀ ਅੱਛਾ ਤੇ ਇਹ ਸਰ ਗਰਮੀ 'ਚ ਅਬੋਟ ਕਰ ਗਈ ਹੈ ਅੱਛਾ ਤੇ ਇਹ ਆਪਾਂ ਫਿਰ ਆਪਾਂ ਏ ਆਈ ਕਰਾਈ ਨਹੀਂ ਕਿਉਂਕਿ ਬਹੁਤ ਲੇਟ ਹੋ ਜਾਣੀ ਹੈ ਠੀਕ ਹੈ ਹਾਂਜੀ ਤੇ ਇਹ ਵੈਟ ਜਿਹੜੀ ਆਪਾਂ ਮੇਲੇ ਵਾਸਤੇ ਤਿਆਰ ਕੀਤੀ ਸੀ ਜੀ ਅੱਛਾ ਮੇਲੇ 'ਚ ਐਤਕੀ ਫਿਰ ਦੋ ਦੰਦ 'ਚ ਪਾਉਣ ਵਾਸਤੇ ਉਨੀ ਫਿਰ ਲੇਟ ਕਰਨੀ ਪੈਂਦੀ ਮੇਲਾ ਕਾਫੀ ਤੁਹਾਨੂੰ ਪਤਾ ਲੇਟ ਆ ਅੱਛਾ ਹਾਂਜੀ ਤੇ ਇਹ ਹੁਣ 4 ਫਰਵਰੀ ਨੂੰ ਇਹਦਾ ਟਾਈਮ ਪੂਰਾ ਹੁੰਦਾ ਜੀ 4 ਫਰਵਰੀ ਨੂੰ ਜਾਣੀ ਮੇਲੇ ਦੇ ਵਿੱਚ ਹੀ ਇਹਦਾ ਡਿਲੀਵਰੀ ਟਾਈਮ ਪੂਰਾ ਹੋ ਜਾਣਾ ਦੋਂਦੀ ਗੱਬਣ ਮੰਗਦੇ ਤਿਆਰ ਹੋਈ ਜੀ ਅੱਛਾ ਹਾਂਜੀ ਉਹਦੇ ਲਈ ਤਿਆਰ ਕੀਤੀ ਹੈ ਉਹਦੇ ਕਰਕੇ ਤਿਆਰ ਕੀਤੀ ਹੈ ਜੀ ਠੀਕ ਹੈ ਸੋ ਦੋਸਤੋ ਇਹ ਪੀਡੀਐਫ ਦੇ ਮੇਲੇ 'ਚ ਤੁਹਾਨੂੰ ਵੱਛੀ ਦਿਖਾਵਾਂਗੇ ਦੇਖੋ ਦੋ ਦੰਦ ਵੱਛੀ ਹਾਈਟ ਲੈਂਥ ਦੇਖੋ ਅੱਛਾ ਬਾਈ ਜਿਹੜੀ ਪਹਿਲੀ ਹੀਫਰ ਆਉਂਦੀ ਹੈ ਹਾਂਜੀ ਆਪਾਂ ਉਧਰ ਨੂੰ ਚੱਲਦੇ ਨਾਲ ਹੀਫਰ ਦਿਖਾਉਂਦੇ ਜਾਵਾਂਗੇ ਇਹਨਾਂ ਦਾ ਬਾਡੀ ਵੇਟ ਕਿੰਨੇ ਤੇ ਏ ਆਈ ਕਰਦੇ ਹੋ ਜਿਵੇਂ ਸਾਹਮਣੇ ਵੱਛੀਆਂ ਫਿਰਦੀਆਂ ਇਹਨਾਂ ਦਾ ਬਾਡੀ ਵੇਟ ਪੂਰਾ ਤੁਹਾਡੇ ਹਿਸਾਬ 'ਚੋਂ ਹਾਂਜੀ ਪੂਰਾ ਜੀ 3.5 ਤੇ ਏ ਆਈ ਕਰਦੇ ਹਾਂ ਜੀ ਆਪਾਂ 3.5 ਕੁਇੰਟਲ ਦੇ ਉੱਤੇ ਏ ਆਈ ਕਰ ਦਿੰਦੇ ਹੋ ਹਾਂਜੀ ਹਾਂਜੀ ਇਹਨਾਂ ਦਾ ਹੁਣ ਬਾਡੀ ਵੇਟ ਜਾਣੀ ਏ ਆਈ ਦੇ ਹਿਸਾਬ ਤੇ ਤੁਹਾਡੇ ਹਿਸਾਬ 'ਚ ਇਹ ਯੋਗ ਹੈ ਹੁਣ ਹਨਾ ਪੂਰਾ ਹੋ ਗਿਆ ਇਹ ਜਨਵਰੀ 'ਚ ਹੋ ਜਾਣੀ ਇਹਨਾਂ ਦੀ ਏ ਆਈ ਜਨਵਰੀ 'ਚ ਹੋ ਜਾਣੀ ਸਾਰੇ ਇਹਨਾਂ ਦੀ ਠੀਕ ਹੈ ਇੱਕ ਸਾਹੀਵਾਲ ਵੀ ਫਿਰਦੀ ਹੈ ਵਿੱਚ ਸਾਹੀਵਾਲ ਸਰ ਉਦੋਂ ਵੀਡੀਓ 'ਚ ਵੀ ਆਪਾਂ ਵਿਖਾਈ ਸੀ ਤੁਹਾਨੂੰ S34 ਦੀ ਅੱਛਾ ਤੇ ਉਹਨੂੰ ਬਾਦਲ ਬੁੱਲ ਲੱਗਾ ਸੀ ਸੈਕਸੀਮਨ ਠੀਕ ਹੈ ਇਹ ਉਹਦੀ ਆ ਜੀ ਅੱਛਾ ਇਹ ਬਾਦਲ ਦੀ ਵੱਛੀ ਹੈ ਹਾਂਜੀ ਬਾਦਲ ਦੀ ਵੱਛੀ ਹੈ ਠੀਕ ਹੈ ਸੋ ਇਹ ਦੋਸਤੋ ਦੂਜੀਆਂ ਹੀਫਰ ਕੁਛ ਦੇਖੋ ਇਹਦੂ ਅਗਲਾ ਜਿਹੜਾ ਪੈਨ ਆ ਬਈ ਇਹਦੇ 'ਚ ਜਿਹੜੀਆਂ ਹੀਫਰ ਹੈ ਇਹ ਵੀ AI ਦੇ ਯੋਗ ਆ ਜਾਂ ਛੋਟੀਆਂ ਹੈ ਹਾਂ ਇਕੱਠੀਆਂ ਨਹੀਂ ਜੀ ਇਹ ਤਕਰੀਬਨ ਇਕੱਠੀਆਂ ਜੀ ਸਾਰੀਆਂ ਅੱਛਾ ਤਕਰੀਬਨ ਇਹ ਇਕੱਠੀਆਂ ਹੀ ਆ ਸਾਰੀਆਂ ਹਾਂਜੀ ਹਾਂਜੀ ਠੀਕ ਹੈ ਸੋ ਦੋਸਤੋ ਦੇਖੋ ਹਾਂਜੀ ਬਈ ਹਾਂਜੀ ਸੰਦੀਪ ਬਾਈ ਹਾਂਜੀ ਇਹ 98 ਨੰਬਰ ਵੈਟ ਆ ਜੀ ਇਹ ਖੀਰੀਆਂ ਵੱਛੀਆਂ 'ਚ PDF 'ਚ ਪਾਵਾਂਗੇ ਜੀ ਯਾਰ ਕੀ ਅੱਛਾ ਇਹ ਕੀ ਖੀਰੀਆਂ ਵੱਛੀਆਂ 'ਚ PDF ਦਾ ਕੰਪੀਟੀਸ਼ਨ ਲੜੂਗੀ ਟਪਾਸਕੋ ਦੀ ਆ ਜੀ ਇਹ ਠੀਕ ਹੈ ਹਾਂਜੀ ਤਾਂ ਦੱਸੋ ਦੇਖੋ ਖੀਰੀਆਂ ਵੱਛੀਆਂ 'ਚ ਕੰਪੀਟੀਸ਼ਨ ਬਾਈ ਕਹਿੰਦਾ ਲੜੂਗੀ ਇਹ ਤੋਂ ਬਿਨਾਂ ਜਰਸੀ 'ਚ ਵੀ ਲਵਾਂਗੇ ਸਾਜਾਂ ਜਰਸੀ ਉਹ ਗਾਂ ਜਰਸੀ ਖੜਾਂਗੇ ਜੀ ਆਪਾਂ ਜਾਂ ਨਾਕਆਊਟ ਦੀ ਵੱਛੀ ਗੱਬਣ ਜਿਹੜੀ ਆ ਅੱਛਾ ਉਹ ਲੈ ਜਾਵਾਂਗੇ ਕਾਵਿੰਗ ਹੋਈ ਨਹੀਂ ਉਹ ਚੈਨੂ ਠੀਕ ਹੈ ਕਰਾਂਗੇ ਕਈ ਵੱਛੀ ਪਾਵਾਂਗੇ ਓਕੇ ਸੋ ਇਹ ਦੱਸੋ ਕੁਛ ਹੀਫਰ ਹੋਰ ਤੁਸੀਂ ਦੇਖ ਲਓ ਕੁਛ ਇਧਰ ਮੇਰੇ ਖਿਆਲ 'ਚ ਜਿਹੜੀ ਇਧਰ 101 ਨੰਬਰ ਆ ਬਈ ਉਹ ਕਾਲੀ ਵੈਟ ਦੀ ਹੈ ਇਹ ਹਾਂਜੀ ਹਾਂਜੀ ਉਹ ਕਾਲੀ ਦੀ ਆ ਜੀ ਜਿਹੜੀ ਆਪਾਂ ਕਹਿੰਦੇ ਸੀ ਵੀ ਸ਼ਾਇਦ ਵੇਚ ਵੀ ਦੇਵਾਂਗੇ ਜੇ ਕੋਈ ਵੀਰ ਸੰਪਰਕ ਕਰਦਾ ਤੇ ਆ ਦੂਜੀ ਉਹਦੀ ਨਾਲ ਦੀ ਵੱਛੀ ਜਿਹੜੀ ਉਹ ਇਹ ਹਾਂਜੀ ਉਹ ਲਾਲ ਦੀ ਆ ਜੀ ਇਹ ਲਾਲ ਦੀ ਹੈ ਹਾਂਜੀ ਹਾਂਜੀ ਠੀਕ ਹੈ ਇਹ PDF ਕਰੇਜ ਦੀਆਂ ਜੀ ਦੋਨੇ ਅੱਛਾ ਇਹ PDF ਕਰੇਜ ਦੀਆਂ ਦੋਨੇ ਹਾਂ ਪਿਛਲੇ ਸੂਏ ਦੀਆਂ ਜੀ ਪਿਛਲੇ ਸੂਏ ਦੀ ਹਾਂਜੀ ਹਾਂਜੀ ਠੀਕ ਹੈ ਕੁਛ ਹੀਫਰ ਹੁਣ ਛੋਟੇ ਬੱਚੇ ਆ ਰਹੇ ਆ ਹਾਂਜੀ ਇਹਨਾਂ ਬਾਰੇ ਥੋੜਾ ਜਿਹਾ ਬੇਸਿਕ ਦੱਸ ਦਿਓ ਜੇ ਵੀ ਇਹਨਾਂ ਨੂੰ ਸੰਭਾਲਦੇ ਕਿਵੇਂ ਹੁਣ ਇਹਨਾਂ ਦਾ ਜਿਵੇਂ ਹੁਣ ਆਹ ਬੱਚੇ ਤਾਂ ਬਾਹਰ ਹੀ ਬੈਠੇ ਆ ਕੇਜ ਤੋਂ ਹਾਂਜੀ ਤੇ ਕਦੋਂ ਜਾਣਗੇ ਪਿੰਜਰੇ 'ਚ ਕਿਉਂਕਿ ਇਹ ਨਾ ਅਜੇ ਕੇਜ ਆਪਣੇ ਮਤਲਬ ਕੰਪਲੀਟ ਹੋ ਗਏ ਪੂਰੇ ਅੱਛਾ ਤੇ ਹੁਣ ਵਿੱਚੋਂ ਕਈ ਹੋ ਗਈਆਂ 40-45 ਦਿਨ ਦੀਆਂ ਅੱਛਾ ਤੇ ਹੁਣ ਉਹਨਾਂ ਵਿੱਚੋਂ ਮੈਂ ਉਹ ਕੇਜ 'ਚੋਂ ਬਾਹਰ ਕਰਕੇ ਇਹਨਾਂ ਨੂੰ ਫਿਰ ਕਿਉਂਕਿ ਇਹ ਜਰਸੀ ਛੋਟੀਆਂ ਸੀ ਅੱਛਾ ਤੇ ਲੇਟ ਸੀ ਠੀਕ ਉਹਨਾਂ ਗਾਵਾਂ ਦੀਆਂ ਦੋਨੋਂ ਹੀ ਅੱਛਾ ਉਹਨਾਂ ਨੂੰ ਹਾਂ ਇਹ ਕਾਲੀ ਇਹ ਵਾਲੀ ਜਿਹੜੀ ਹੈ ਕਾਲੀ ਦੀ ਆ ਇਹ ਲਾਲ ਦੀ ਆ ਜੀ ਠੀਕ ਹੈ ਅੱਛਾ ਇਹ ਸਾਰੇ ਬੱਚੇ ਫਿਰ ਜਿਹੜੇ ਉਹ ਅੱਗੇ ਇਹਨਾਂ ਨੂੰ ਆਪਾਂ ਸੰਭਾਲਦੇ ਆ ਇੱਕ ਤਾਂ ਮੈਂ ਵੇਖ ਰਿਹਾ ਵੀ ਫੀਡ ਪਈ ਐ ਇਹਨਾਂ ਮੂਰੇ ਹਾਂਜੀ ਹਾਂਜੀ ਇੱਕ ਪਾਣੀ ਪਿਆ ਆ ਪਾਣੀ ਪਿਆ ਦੁੱਧ ਕਿੰਨੇ ਵਾਰ ਦਿੰਦੇ ਉਹਨਾਂ ਨੂੰ ਦੁੱਧ 2 ਟਾਈਮ ਦਿੰਦੇ ਆ ਜੀ ਕਿੰਨਾ ਦਿੰਦੇ ਹੋ ਦੁੱਧ 4 ਕਿਲੋ ਆ ਜੀ ਅੱਛਾ ਸੰਦੀਪ ਭਾਈ ਜਿਵੇਂ ਇੰਨੀਆਂ ਵੈੜਾਂ ਤੁਸੀਂ ਚੋਣੇ ਆ ਤੇ ਇਹਨਾਂ ਦਾ ਫਿਰ ਧਿਆਨ 'ਚ ਰੱਖਦੇ ਹੋ ਕਿਹੜੀ ਵੈੜ ਨੂੰ ਮਤਲਬ ਇਹਨਾਂ ਦੀਆਂ ਮਾਵਾਂ ਦਾ ਦੁੱਧ ਹੀ ਹੁੰਦਾ ਜਾਂ ਜਿਹੜੀ ਮਰਜ਼ੀ ਗਾਂ ਦਾ ਨਹੀਂ ਸਰ ਅੱਗੇ ਤੇ ਚਲੋ ਜਿਹੜਾ ਮਰਜ਼ੀ ਪਿਆ ਲਈਦਾ ਐਰ ਕੀ ਆਪਾਂ ਫਰਾਂਸ ਤੋਂ PDF ਨੂੰ ਮੰਗਾ ਦਿੱਤਾ ਮਿਲਕ ਰਿਪਰੈਸਰ ਬੋਲਦੇ ਇਹਨੂੰ ਅੱਛਾ ਤੇ ਐਰ ਕੀ ਉਹਦੇ ਤਾਂ ਉਹਨੇ ਕਾਫੀ ਸਾਡਾ ਮਤਲਬ ਟਾਈਮ ਦੀ ਬਚਤ ਹੋ ਜਾਂਦੀ ਹੈ ਜੀ ਅੱਛਾ ਕਿਉਂਕਿ ਚਵਾਈ ਤੋਂ ਪਹਿਲਾਂ ਆਪਾਂ ਉਹ
यही खास चीज़ जिदे बारे आप वार बार गल करते हैं भी जे जन्म तो बच्चे संभाले जाता तो वक्री चीज़ बनती है वाइट रंग च। अच्छा संदीप भाई ये तो चलो आप बच्चे इस तरीके दिखा ही दते हैं, मेरे याद आता जो पिछली वीडियो बनाई से एक चिट्टे रंग की बच्ची से अपने को। हाँ जी हाँ जी हैगी दिखा दी। अच्छा संदीप भाई ये बच्ची सामने देख रहे हैं। हाँ जी 88 नंबर टैग है ना। हाँ जी हाँ जी उदो उस वीडियो च जमी हुई सी। हाँ जी जी चिट्टी गां 45 नंबर ही। अच्छा छोटी जो गाड़ी बदी वो बच्ची जी। अच्छा वो बच्ची है। हाँ जी हाँ जी पहला सूआ सूई है। हाँ जी पहला सूआ सूई है। केड़े सीमन दी है? स्टॉकी दी है जी। स्टॉकी दी है। हाँ जी किन्ने दुध चली भाई ये? 35-38 ਦੇ ਵਿੱਚ ਰਹਿੰਦੀ ਹੈ ਜੀ। 35-38 ਲੀਟਰ ਦੁੱਧ ਦੇਣੇ ਦਿੱਤਾ? ਹਾਂ ਜੀ ਦਿੱਤਾ ਜੀ। ਇਹਨੂੰ ਮੜਾ ਤੁਰ ਕੇ ਇਥੋਂ? ਹਾਂ ਜ਼ਰੂਰ ਜੀ। ਉਹ ਇੱਕ ਹੋਰ ਵਾਈਟ ਰੰਗ ਦੀ ਉਹਦੇ ਬਾਰੇ ਵੀ ਡਿਟੇਲ ਪਹਿਲਾਂ ਦੱਸ ਦਿਓ ਜੀ। ਹਾਂ ਜੀ ਇਹ ਜੀ ਆਪਣੇ ਵੀਡੀਓ ਤੋਂ ਬਾਅਦ ਚ ਪੈਦਾ ਹੋਈ ਸੀ। ਅੱਛਾ ਇਹ ਵੀ ਸਟਾਕੀ ਬੋਲਦੀ ਹੈ? ਇਹ ਵੀ ਸਟਾਕੀ ਦੀ ਹੈ। ਹਾਂ ਜੀ ਇਹ ਵੀ ਸਟਾਕੀ। ਕੀ ਦੁੱਧ ਤੇ ਆਈ ਬਈ ਇਹ? ਇਹ ਚੱਲੀ ਜੀ ਆਪਣੀ ਕੋਈ 37 ਲੀਟਰ ਤੇ ਚੱਲਦੀ ਹੈ ਜੀ। 37 ਲੀਟਰ? ਹਾਂ ਜੀ। ਦੰਦਾਂ ਚ ਹੀ ਹੋਊਗੀ ਇਹ? ਹਾਂ ਦੁੰਦੀ ਹੈ ਜੀ ਅਜੇ ਵੀ। ਦੋ ਦੰਦ ਬੱਚੇ? ਹਾਂ ਜੀ ਇਹਦੀ ਬੱਚੀ ਜੇ ਸੇਲ ਕਰਤੀ ਸਾਡੇ ਲੱਗ ਨਾ ਨਤਮੋਕਲ ਪਿੰਡ ਵਾ। ਅੱਛਾ ਤੇ ਉਹ ਬੱਚੀ ਇਹਦੀ ਲੱਗ ਗਈ ਜੀ। ਅੱਛਾ ਉਹ ਲੈ ਗਏ ਬੱਚੀ ਇਹਦੀ? ਠੀਕ ਹੈ ਬਈ ਤੋਰਿਓ ਮੜਾ ਜੀ। ਸੋ ਦੋਸਤੋ ਇਹ ਮੈਂ ਦੂਰੀ ਵਾਰ ਦਿਖਾ ਰਿਹਾ ਬੱਚੀ, ਮੇਰੇ ਯਾਦ ਆ ਵੀ ਉਦੋਂ ਬਾਹਰਲੇ ਪਾਸੇ ਇਹ ਬੱਚੀ ਵੱਧੀ ਵੀ ਸੀਗੀ ਸ਼ਾਇਦ ਉਦੋਂ ਕੇ ਕੇਜ ਚ ਨਹੀਂ ਸੀ ਇਹ ਮੇਰੇ ਖਿਆਲ ਨਾਲ ਗਾਂ ਦੀ ਗਾੜੀ ਸੀ ਜੀ। ਠੀਕ ਹੈ ਗਾਂ ਦੀ ਗਾੜੀ ਵੱਧੀ। ਓਕੇ ਸੋ ਇਹ ਦੂਜੀ ਵਾਰ ਆਪਣੀ ਵੀਡੀਓ 'ਚ ਆ ਰਹੀ ਹੈ ਕਰਮ ਵਾਲੀ, ਦੇਖੋ ਤੁਸੀਂ ਬੱਚੀ। ਮੈਂ ਇੱਕ ਚੀਜ਼ ਨੋਟ ਕੀਤੀ ਹੈ ਇਸ ਫਾਰਮ ਦੇ ਵਿੱਚ, ਤੁਸੀਂ ਵੀ ਦੇਖਿਆ ਹੋਊਗਾ ਜਿਨ੍ਹਾਂ ਨੇ ਪਹਿਲਾਂ ਵੀਡੀਓ ਦੇਖੀ ਹੋਣੀ ਹੈ, ਆਰਡਰ ਦੀ ਬਣਾਵਟ ਬੜੀ ਜ਼ਬਰਦਸਤ ਆ ਦੱਸੋ। ਜਿਹੜੀ ਇੱਕ ਚੰਗੀ ਐਚ ਐਫ ਦੀ ਚਾਹੀਦੀ ਹੈ ਨਾ ਉਹ ਹਵਾਨਾ ਬਾਈ ਹੋਰਾਂ ਨੇ ਇੱਥੇ ਤਿਆਰ ਕੀਤਾ ਹੋਇਆ ਐਚ ਐਫ ਬਰੀਡ ਦਾ। ਸੋ ਟੌਪ ਦੀਆਂ ਵਹਿੜਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਦੋਸਤੋ, ਅੱਧੇ ਘੰਟੇ ਦੀ ਵੀਡੀਓ ਹੋ ਗਈ ਹੈ। ਲਾਸਟ ਉੱਤੇ ਇੱਕ ਮੇਰਾ ਸ਼ੌਂਕ ਜਾਂ ਤੁਹਾਡਾ ਸ਼ੌਂਕ ਨੀਲੀ ਰਾਵੀ ਨਸਲ ਦੀ ਮੱਝ ਦਿਖਾਉਣੀ ਹੈ। ਸੋ ਇਹ ਉਹ ਝੋਟੀ ਹੈ ਦੋਸਤੋ ਜਿਹੜੀ ਬਾਈ ਕੋਲ ਨੀਲੀ ਰਾਵੀ ਨਸਲ ਦੀ ਆਈ ਹੈ। ਸੰਦੀਪ ਬਾਈ ਕਿੱਥੋਂ ਖਰੀਦੀ ਹੈ ਇਹ? ਖਰੀਦੀ ਜੀ ਆਪਾਂ ਨਿਹਾਲ ਸਿੰਘ ਲਾ ਕੇ ਬੰਦਰੀ ਕਲਾਂ ਪਿੰਡ ਸਰ, ਤੁਸੀਂ ਵੀਡੀਓ ਬਣਾਈ ਹੈ ਇਹਦੀ? ਬੀਡ ਰਾਹੂ ਕਿਆ? ਬੀਡ ਰਾਹੂ ਕਿਆ ਤੋਂ? ਇਹ ਉਹੀ ਕੱਟੀ ਹੈ, ਇਹ ਉਹੀ ਝੋਟੀ ਜਿਹੜੀ ਬਟਾਲੇ ਮੇਰੇ ਖਿਆਲ 'ਚ ਖੀਰੀਆਂ ਦੇ ਵਿੱਚ 6ਵੇਂ ਨੰਬਰ ਤੇ ਆਈ ਸੀ ਉਦੋਂ ਇਹ ਛੋਟੀ ਉਮਰ ਦੀ। ਹਾਂ ਜੀ ਹਾਂ ਜੀ ਤੇ ਨਿਹਾਲ ਸਿੰਘ ਵਾਲਾ ਤੇ ਦੱਸਦੇ ਆ ਵੀ ਉਹ ਫਸਟ ਆਈ ਸੀ। ਠੀਕ ਹੈ। ਅੱਛਾ ਬਈ ਇਹ ਕਿੰਨਵਾ ਸੂਆ ਐਤਕੀ ਸੂਆ? ਇਹ ਦੂਜਾ ਸੂਆ ਜੀ, 4 ਦੰਦ ਜੀ ਅਜੇ ਮੂੰਹ। ਦੂਜਾ ਸੂਆ 4 ਦੰਦ ਮੂੰਹ ਜੀ। ਕਿੰਨੇ ਦੁੱਧ ਤੇ ਚੱਲੀ ਬਾਈ ਇਹ? ਸਾਰਾ ਸਾਡੇ ਕੋਲ ਸਾਈਲੈਂਜ ਜੀ, ਜਿੱਦਾਂ ਤੁਹਾਨੂੰ ਅੱਗੇ ਦੱਸਿਆ ਵੀ ਆਪਣਾ ਗ੍ਰੀਨ ਫਾਊਡਰ ਨਹੀਂ ਹੈਗਾ ਤੇ 16 ਕਿਲੋ ਦਿੰਦੀ ਹੈ ਜੀ ਆਪਣੇ। 16 ਕਿਲੋ ਦੁੱਧ ਦੇ ਰਹੀ ਹੈ ਇਸ ਟਾਈਮ ਚੱਲਦੀ ਹੈ? ਹਾਂਜੀ ਤੇ ਜੇ ਮੰਨ ਲਓ 20 ਕਿਲੋ ਇਹਨੂੰ ਮੱਖਣ ਘਾਹ ਪਾਵੇ ਤੇ ਮੇਰੇ ਸਾਨੂੰ 2 ਕਿਲੋ ਦਾ ਹੋਰ ਜੰਪ ਕਰ ਸਕਦੀ ਹੈ ਜੀ। ਇਹ ਮੈਂ ਇਹਦੀ ਵੀਡੀਓ ਮੈਂ ਹੀ ਬਣਾਈ ਸੀ, ਉਹ ਵੀਡੀਓ ਦੇਖ ਕੇ ਖਰੀਦੀ ਜੀ ਤੁਹਾਡੇ ਚੈਨਲ ਤੋਂ ਵੇਖ ਕੇ ਆਪਾਂ ਗਏ ਹਾਂ ਜੀ। ਠੀਕ ਹੈ ਸੋ ਦੋਸਤੋ ਇਹ ਕੋਹੇਨੂਰ ਬੋਲਦੀ ਹੈ ਚੂੜ ਚੱਕ ਵਾਲੇ ਦੀ ਤੇ ਬਾਈ ਮੈਂ ਹੁਣ ਨਾਮ ਨਹੀਂ ਧਿਆਨ ਚਾਹੁੰਦਾ, ਕੱਚਾ ਨਾਮ ਬਾਈ ਦਾ ਬਬਲੂ ਹੈ, ਬੀੜ ਰਾਓ ਕੇ ਪਿੰਡ ਦੇ ਵਿੱਚ ਹੈ, ਉਸ ਵੀਰ ਤੋਂ ਇਹ ਬਾਈ ਨੇ ਖਰੀਦੀ। ਦੇਖੋ ਝੋਟੀ ਦੂਜਾ ਸੂਆ ਸੂਈ ਹੈ। ਬਟਾਲੇ ਮੇਲਾ ਜਿਹੜਾ ਹੋਇਆ ਸੀ ਉਦੋਂ ਇਹ ਛੋਟੀ ਉਮਰ ਦੀ ਇੱਕ ਕਾਫ ਸੀਗਾ, ਜਦੋਂ ਫਿਰ ਵੀ ਇਹਨੇ ਖੀਰੀਆਂ ਦੇ ਵਿੱਚੋਂ 6ਵਾਂ ਨੰਬਰ ਆ ਗਿਆ ਸੀ ਤੇ ਉਦੋਂ ਬਾਅਦ 'ਚ ਤਖਤੂਪੁਰੇ ਮੇਰੇ ਖਿਆਲ 'ਚ ਮੇਲਾ ਹੋਇਆ ਸੀਗਾ ਨਿਹਾਲ ਸਿੰਘ ਵਾਲੇ ਦੇ ਨਾਲ, ਜਿੱਥੋਂ ਇਹ ਫਸਟ ਆ ਗਈ ਸੀ ਖੀਰੀਆਂ ਕੱਟੀਆਂ ਦੇ ਵਿੱਚੋਂ। 16 ਕਿਲੋ ਦੁੱਧ ਤੇ ਚੱਲਦੀ ਹੈ ਬਾਈ ਕਹਿੰਦਾ, ਬੜੀ ਜ਼ਬਰਦਸਤ ਇਹਦੇ ਹਵਾਨੇ ਦੀ ਬਣਾਵਟ ਹੈ। ਸੋ ਇਹ ਬਹੁਤ ਸੋਹਣੀ ਝੋਟੀ ਕੋਹੇਨੂਰ ਬੋਲ ਦੀ ਚੂੜ ਚੱਕ ਵਾਲੇ ਦੀ ਹੈ। ਸੰਦੀਪ ਭਾਈ ਗਾਵਾਂ 'ਚ ਫਿਰ ਮੇਲ ਖਾ ਜਾਂਦੀਆਂ ਮੱਝਾਂ? ਹਾਂਜੀ ਨਹੀਂ ਇਹਦਾ ਜੀ ਵੱਖਰਾ ਹੀ ਦਿੱਤਾ ਸਿਸਟਮ ਸਾਰਾ। ਅੱਛਾ ਇਹ ਸਿਰਫ ਇੱਕ ਸ਼ੌਂਕੀ ਤੌਰ ਤੇ ਠੀਕ ਹੈ ਵੀ ਰੱਖਣ ਦਾ ਇਰਾਦਾ ਸੀ ਜੀ। ਬੁੱਲ ਫਿਰ ਅੱਗੇ ਤਿਆਰ ਕਰੋਗੇ ਇਹਦਾ? ਨਹੀਂ ਬੁੱਲ ਸਾਰੇ ਆਪਣਾ ਵਾ ਜਾਟ ਬੋਲਦਾ ਵਾ। ਅੱਛਾ ਜੇ ਕੋਈ ਵੀਰ ਭਰਾ ਪਾਲਣਾ ਚਾਹੇ ਅੱਛਾ ਤੇ ਅਸੀਂ ਸੇਲ ਕਰ ਦਾਂਗੇ ਜੀ। ਫਿਰ ਇਹ ਸੇਲ ਕਰ ਦਾਂਗੇ? ਹਾਂਜੀ 2 ਟਾਈਮ ਚਵਾਈ ਕਰਾ ਕੇ ਠੀਕ ਹੈ ਮੱਝ ਦੀ ਤੇ ਬਿਲਕੁਲ ਲੈ ਸਕਦਾ ਜੀ। ਠੀਕ ਹੈ ਸੋ ਦੋਸਤੋ ਜੱਟ ਬੁੱਲ ਹੈ ਜਿਹੜਾ ਉਹਦਾ ਬੱਚਾ ਹੈ ਤੇ ਇਸ ਝੋਟੀ ਦਾ ਝੋਟੀ ਤੁਹਾਨੂੰ ਦਿਖਾਈ ਦਿੱਤੀ ਹੈ ਬਾਈ। ਕਿੰਨੀ ਉਮਰ ਹੋ ਗਈ ਬੱਚੇ ਦੀ ਇਹਦੀ? ਇਹਦੇ 40 ਦਿਨ ਹੋ ਗਏ ਜੀ। 40 ਦਿਨਾਂ ਦਾ ਹੈ ਬਾਈ ਕਹਿੰਦਾ ਵੀ ਜੇ ਕੋਈ ਵੀਰ ਬੁੱਲ ਸਾਂਭਣਾ ਚਾਹੁੰਦਾ ਤਾਂ ਝੋਟੀ ਦੀ 2 ਟਾਈਮ ਮਿਲਕਿੰਗ ਕਰ ਲਏ ਪਹਿਲਾਂ ਆ ਕੇ, ਦੁੱਧ ਜਿੰਨਾ ਦੱਸਿਆ 16 ਕਿਲੋ ਦੱਸਿਆ ਉਹਨਾਂ ਚੋ ਕੇ 2 ਟਾਈਮ ਤੇ ਫਿਰ ਤੁਸੀਂ ਇਹ ਕੱਟਾ ਖਰੀਦ ਕੇ ਲਿਜਾ ਸਕਦੇ ਹੋ। ਬੜੇ ਜ਼ਬਰਦਸਤ ਹਵਾਨੇ ਦੀ ਬਣਾਵਟ ਝੋਟੀ ਦੀ ਤੇ ਇਹਦੀ ਪੂਰੀ ਪੀੜ੍ਹੀ ਜਿਹੜੀ ਹੈ ਇਸ ਝੋਟੀ ਦੀ, ਇਹਦੀ ਮਾਂ, ਇਹਦੀ ਨਾਨੀ ਉਹ ਆਪਣੀ ਵੀਡੀਓ 'ਚ ਕਵਰ ਕੀਤੀਆਂ ਹੋਈਆਂ, ਉਹ ਬਾਈ ਕੋਲ ਸੀ। ਸੋ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਤੇ ਬਾਕੀ ਸੰਦੀਪ ਬਾਈ ਦਾ ਫਾਰਮ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਦੱਸਿਓ। ਅੱਜ ਦੀ ਵੀਡੀਓ ਫਿਲਹਾਲ ਇਹ ਫਾਰਮ ਦੀ ਵੀਡੀਓ ਸੀ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਬਹੁਤ ਮਿਹਰਬਾਨੀ, ਧੰਨਵਾਦ ਸੰਦੀਪ ਬਾਈ। ਓਕੇ ਜੀ ਧੰਨਵਾਦ ਜੀ।